जस टीवी देख रहे हो तुम, मैं के पी सिंह टू द पॉइंट में तुहाडा सब का स्वागत करता। किसानां दे लई कि धिर है जिहड़ी वह चंगी तरह खड़ी है, चंगी तरह मतलब उन्होंने नाल सुहिरता नाल खड़ी है, दस रही है कि असीं तुहाडे नाल खड़े हैं। किसानां ते आढ़तियां विचाले कह रहे हैं कि सरकारां साजिश करवा रही ने, इन्हां दी भाईचारक सांझ जिहड़ी वह तोड़न की कोशिश की जा रही है। हरियाणा के गृह मंत्री सेहत मंत्री अनिल विज यह बयान देंदे आ कि करोना करके असी चिंतित हैं ते किसानां दी गलबात सरकार होनी चाहिए है, मैं चिट्ठी लिखांगा। कैप्टन अमरिंदर सिंह आढ़तियों बैठक करते पे है किसानों दिया, कहिंदे असी नाल खड़े हैं। अकाली दल कहिंदा है कि कैप्टन अमरिंदर सिंह की सरकार केंद्र नाल रली हुई है। आम आदमी पार्टी भी यही कह रही है कि इन्होंने मुद्दा चंगी तरह केंद्र अगे रख्या ने। बहुत सारे सवाल है, इन्होंने सवालों के विचाले करोना वाला सवाल भी है, तो असी सवाल ये पूछा कि किसानों का हमदर्द कौन। सारिया धिरां दे पहलां बयान सुन लीए, उस तो बाद डिबेट शुरू करांगे। मेरी चिंता वो है कि जो हरियाणा के बॉर्डर के ऊपर आज किसानों का इतना बड़ा जमावड़ा लगा हुआ है, कोरोना बड़ी तेज़ी से फैल रहा है, मुझे उनको भी कोरोना से बचाना है। और मैं केंद्रीय मंत्री कृषि मंत्री से मैं पत्र भी लिखने वाला हूँ कि बातचीत का सिलसिला दोबारा शुरू किया जा सके ताकि इस जमावड़े को यहाँ से हटाया जा सके और इनकी समस्या का समाधान किया जा सके, क्योंकि सभी समस्याओं का समाधान बातचीत से ही निकाला जा सकता है। वो रजामंद हो गए हैं कि इसको हम और इस सीज़न के लिए ये इंसिस्ट नहीं करेंगे और जो पुराना सिस्टम है वही चलेगा। तीसरा हमारा मुतालबा था कि इन्होंने हमारी जो RDF की फीस रोकी हुई है, रूरल डेवलप पंजाब में 3% है, अभी हमें सिर्फ 1% इन्होंने दी है, तो जो 2% बकाया रहती है, तो इन्होंने बोला है कि आप जो जस्टिफिकेशन है इस फीस की, इन द सेंस की इसकी जो फिट चार्ज है, वो हमारे जवाब से सहमत नहीं है। ए जमीन दे मालक को जाएगी, जिहड़ा ठेके ते लैंदा जमीन वो खाद हो पाएगा ते खाद दी सबसिडी मालक दे कोल जाएगी। किन्ने NRI दे लोग ने, किन्ने इंपलाइज ने, किन्ने लोग जिहड़े जमीना ठेके दिंदे ने, ते छोटे काश्तकार जिहड़े जिमीदार ने, वो बहुत आपसी टकराव वध जाणगे एक दूजे नाल। अगे नूं जमीना ठेके ते किसी ने देनिया नहीं, लड़ाई झगड़े वधणगे। ये लोगों में जानी खाना जंगी कराने लिए, लोगों में विवाद खड़े करने लिए एक साहसी तरीके नवीं नीतियां लिया जा रही, और दुख इस गल का कि पंजाब सरकार सारा कुछ सामने देखते दे हुए भी चुप करी बैठी आ। सरकार के कुछ मंत्री केंद्रीय मंत्री पीयूष गोयल नूं मिलके आए ने और उन्हां सामने सारे हथियार ही सुट्टे, वो कहिंदे उन्होंने वो तो आपदियां कुछ चालां चल ही रहे हैं भी आढ़ती ते किसान लड़ पैण ते जिहड़ा संघर्ष आ साडा जिहड़ा 3 काले कानूनां नूं वापस कराउण वाला वह कमजोर हो जाए। सो इन्हां दे मैनूं नहीं लगता भी इन्हां ने चंगे तरीके दे नाल साडे किसानां दे हक दे विच गल कीती होएगी। पंजाब सरकार नूं चाहीदा भी चंगी तरह तकड़े होके खड़न, पर इन्हां दीआं फाइलां उन्हां कोल। सो बड़े अफसोस की गल आ भी जिहड़े आपदे हथियार सिट गए। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਜਿਹੜਾ ਅਸੀਂ ਪੁੱਛਾਂਗੇ, ਕਿਹੜੀ ਸਿਆਸੀ ਧਿਰ ਨੂੰ ਇਸ ਵੇਲੇ ਕਿਸਾਨਾਂ ਦੀ ਅਸਲ 'ਚ ਫਿਕਰ ਹੈ। ਇਸ ਸਵਾਲ 'ਤੇ ਬਹਿਸ ਹੋਵੇਗੀ, ਪੈਨਲ ਸਾਡਾ ਮੌਜੂਦ ਹੈ, ਉਹਨਾਂ ਨਾਲ ਤੁਹਾਡਾ ਤਾਰਫ ਕਰਾ ਰਹੇ ਫਟਾਫਟ, ਅਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਦੇ ਹਾਂ। ਹਰਜੀਤ ਸਿੰਘ ਭੁੱਲਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਅਤੇ ਭਾਰਤੀ ਕਿਸਾਨ ਸੰਘ ਨਾਲ ਜੁੜੇ ਹੋਏ ਆ। ਸਦੇਸ਼ ਸਿੰਘ ਰੋਪੜ ਕਾਂਗਰਸ ਦੇ ਬੁਲਾ ਰਹੇ ਆ, ਮਨਜਿੰਦਰ ਸਿੰਘ ਭੁੱਲਰ ਆਮ ਆਦਮੀ ਪਾਰਟੀ ਬੁਲਾ ਰਹੇ ਆ, ਅਤੇ ਹਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਬੁਲਾ ਰਹੇ। ਸਾਰੇ ਮਹਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਜੀ। ਹਰਜੀਤ ਭੁੱਲਰ ਸਰ, ਅਨਿਲ ਵਿਜ ਹਰਨ ਨੇ ਜਿਹੜੀ ਚਿੱਠੀ ਦੀ ਗੱਲ ਕੀਤੀ ਹੈ, ਉਹ ਇਉਂ ਲੱਗਦਾ ਕਿ ਇੱਕ ਪਾਸੇ ਉਹ ਕੋਰੋਨਾ ਨਾਲ ਡਰਾ ਰਹੇ ਆ ਅਤੇ ਦੂਜੇ ਪਾਸੇ ਇਉਂ ਲੱਗਦਾ ਕਿ ਉਹ ਸੂਬੇ ਸਿਹਤ ਮੰਤਰੀ ਆ ਸਮਝਾ ਵੀ ਰਹੇ ਆ, ਸਰ ਅਸਲ ਵਿੱਚ ਹੈ ਕੀ ਹੈ? ਦੇਖੋ, ਇਸ ਤਰ੍ਹਾਂ ਹੈਗਾ ਕਿ ਕਾਫੀ ਦੇਰ ਤੋਂ ਬਿਲਕੁਲ ਹੀ ਫੁੱਲ ਸਟਾਪ ਲੱਗਾ ਹੋਇਆ ਗੱਲਬਾਤ ਦੇ ਉੱਤੇ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦਾ, ਔਰ ਅਗਰ ਉਹਨਾਂ ਨੇ ਅੱਜ ਇਨੀਸ਼ੀਏਟਿਵ ਲਿਆ ਹੈਗਾ ਵੀ ਜਿਹੜੀ ਚਿੱਠੀ ਲਿਖੀ ਹੈ ਕਿ ਆਪਾਂ ਉਹ ਤੋਂ ਅੱਗੇ ਕਿਤੇ ਵਧੀਏ, ਤੇ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ। ਸ਼ਲਾਘਾ ਜੋ ਗੱਲ ਹੈ ਕਿ ਉਹਨਾਂ ਨੇ ਇਨੀਸ਼ੀਏਟਿਵ ਲਿਆ, ਜਿਹੜੀ ਇਨੀਸ਼ੀਏਟਿਵ ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ ਸੀਗਾ, ਔਰ ਉਹੀ ਇਨੀਸ਼ੀਏਟਿਵ ਜਿਹੜਾ ਹੈਗਾ ਅਗਰ ਉਹਨਾਂ ਨੇ ਲਿਆ ਹੈਗਾ ਤਾਂ ਚੰਗੀ ਗੱਲ। ਚਲੋ ਠੀਕ ਹੈ, ਸੁਰੇਸ਼ ਰੋਪੜ ਅਨਿਲ ਵੇ ਦੇ ਬਿਆਨ ਦਾ ਸਵਾਗਤ ਕਰਦੇ ਹੋ। ਦੇਖੋ ਗੱਲ ਇਹ ਕਹਿ ਕੇ ਪੀ ਜੀ ਵੀ ਮੈਨੂੰ ਤਾਂ ਇੱਕ ਗੱਲ ਦੀ ਹੈਰਾਨੀ ਹੈ ਵੀ ਅਸੀਂ ਅਨਿਲ ਵਿਜ ਦੇ ਬਿਆਨ ਨੂੰ ਸੀਰੀਅਸ ਕਿਉਂ ਲੈ ਰਹੇ ਹਾਂ। ਨਾ ਤਾਂ ਉਹਦੀ ਕਿਤੇ ਪਾਰਟੀ ਨੇ ਸੀਰੀਅਸ ਲਿਆ, ਨਾ ਉਹਨਾਂ ਦੀ ਕਿਤੇ
ਉਹਨਾਂ ਦੇ ਸੀਐਮ ਸਾਹਿਬ ਨੇ ਸੀਰੀਅਸ ਲਿਆ ਨਾ ਕਦੇ ਉਹਨਾਂ ਨੂੰ ਦਿੱਲੀ ਵਾਲਿਆਂ ਨੇ ਸੀਰੀਅਸ ਲਿਆ ਜੇ ਉਹ ਡੀਜੀਪੀ ਨਹੀਂ ਲਾਉਣਾ ਚਾਹੁੰਦੇ ਡੀਜੀਪੀ ਦੀ ਉਹ ਬਦਲੀ ਕਰ ਦਿੰਦੇ ਆ ਉਹ ਡੀਜੀਪੀ ਉੱਥੇ ਦਾ ਉੱਥੇ ਰਹਿ ਜਾਂਦਾ ਉਹਦੇ ਭਰਾ ਦੇ ਗਲ ਪੈ ਗਿਆ ਕੋਈ ਡੀਆਈ ਜੀ ਉਹ ਉਹਨੂੰ ਉਹਨੇ ਸਸਪੈਂਡ ਕੀਤਾ ਉਹ ਫਿਰ ਬਹਾਲ ਹੋ ਜਾਂਦਾ ਮੇਰੇ ਖਿਆਲ ਦੇ ਵਿੱਚ ਜਦੋਂ ਵਿਜ ਸਾਹਿਬ ਨੂੰ ਉਹਨਾਂ ਦੀ ਪਾਰਟੀ ਸੀਰੀਅਸ ਨਹੀਂ ਲੈਂਦੀ ਨਾ ਉਹਨਾਂ ਦਾ ਸੀਐਮ ਸੀਰੀਅਸ ਲੈਂਦਾ ਨਾ ਉਹ ਦਿੱਲੀ ਵਾਲੇ ਕਿਤੋਂ ਸੀਰੀਅਸ ਲੈਣਗੇ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਮੈਨੂੰ ਤਾਂ ਇਹ ਗੱਲ ਨਹੀਂ ਲੱਗਦੀ ਵੀ ਉਹਨੂੰ ਕੋਈ ਸੀਰੀਅਸ ਨਹੀਂ ਲਊਗਾ ਚਲੋ ਠੀਕ ਹੈ ਮਹਿੰਦਰ ਸਿੰਘ ਭੁੱਲਰ ਸਵਾਗਤ ਕਰ ਲਈਏ ਅਨਿਰਵੇਦ ਸਾਹਿਬ ਦਾ ਜਾਂ ਤੁਸੀਂ ਵੀ ਸੀਰੀਅਸ ਨਹੀਂ ਲੈਂਦੇ ਅਨਿਰਵੇਦ ਸਾਹਿਬ ਨੂੰ ਬਿਲਕੁਲ ਜੀ ਸਵਾਗਤ ਤਾਂ ਕਰਦੇ ਹਾਂ ਪਰ ਜਿਹੋ ਜਿਹਾ ਉਹਨਾਂ ਦਾ ਤਰਜੇ ਅਮਲ ਹੈ ਨਾ ਮੋਡਸ ਓਪਰੈਂਡੀ ਆ ਉਹਨਾਂ ਦਾ ਹੁਣ ਤੱਕ ਦਾ ਪਿਛਲੀ ਸਰਕਾਰ ਦਾ ਔਰ ਹੁਣ ਤੱਕ ਦਾ ਹਾਲਾਂਕਿ ਸੀਨੀਅਰ ਮਿਨਿਸਟਰ ਨੇ ਉਸ ਗੱਲ ਨਾਲ ਮੈਂ ਇਹ ਜਿਹੜੇ ਤਰਜਮਾਨ ਪਹਿਲਾਂ ਗੱਲ ਕੀਤੀ ਕਾਂਗਰਸ ਦਿਆਂ ਨੇ ਉਹਨਾਂ ਨਾਲ ਮੁਤਫਿਕ ਆ ਕਿ ਉਹਨਾਂ ਦੀ ਜਿਹੜੀ ਆਪਦੀ ਕਾਰਗੁਜ਼ਾਰੀ ਹੈ ਜੇ ਤਾਂ ਉਹ ਨਰਿੰਦਰ ਮੋਦੀ ਜੀ ਦੇ ਹੋਮ ਮਿਨਿਸਟਰ ਸਾਹਿਬ ਦੇ ਪਿਊਸ਼ ਗੋਇਲ ਦੇ ਏਲਚੀ ਬਣ ਕੇ ਗੱਲ ਕਰ ਰਹੇ ਨੇ ਮੋਸਟ ਵੈਲਕਮ ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਤਾਂ ਬਿਲਕੁਲ ਗੈਰ ਸੰਜੀਦਗੀ ਦਿਖਾਈ ਆ ਵੀ ਘਰ ਤੋਂ ਨਿਕਲ ਕੇ ਤੇ ਦੂਰ ਦੁਰਾਡੇ 5 ਸਟੇਟਾਂ ਦੇ ਵਿੱਚ ਜਿਹੜਾ ਪ੍ਰਚਾਰ ਕਰਨ ਵੀ ਚਲੇ ਗਏ ਵਿਦੇਸ਼ਾਂ 'ਚ ਵੀ ਜਾਂਦੇ ਆ ਤੇ ਉੱਥੇ 1 ਕਿਲੋਮੀਟਰ ਤੋਂ ਕਹਿੰਦੇ ਆ ਕਿ ਯੂ ਆਰ ਆ ਕਾਲ ਅਵੇ ਬਟ ਉੱਥੇ ਜਾ ਕੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਦੇਖੋ ਗੈਰ ਸੰਜੀਦਗੀ ਦੀ ਮੈਂ ਗੱਲ ਕਰ ਰਿਹਾ ਕਿ 125 ਦਿਨ ਤੋਂ ਉੱਪਰ ਹੋ ਗਿਆ 350 ਲੋਕ ਸ਼ਹੀਦ ਹੋ ਗਏ ਔਰ ਇੱਕ ਲਫ਼ਜ਼ ਵੀ ਜਿਹੜਾ ਉਹਨਾਂ ਦੇ ਮੂੰਹੋਂ ਹੀ ਡਿਡਨਟ ਅਟਰ ਸਿੰਗਲ ਵਰਡ ਫਰੋਮ ਹਿਸ ਮਾਊਥ ਸੋ ਜੇ ਬੁਲਾਉਂਦੇ ਆ ਕਿਸਾਨਾਂ ਨੂੰ ਤਾਂ ਮੋਸਟ ਵੈਲਕਮ ਕਿਉਂਕਿ ਡੈਡ ਲੋਕ ਰਿਜ਼ੋਲਵ ਹੋਣਾ ਚਾਹੀਦਾ ਅਲਟੀਮੇਟਲੀ ਤਾਂ ਅਕਰੋਸ ਦਾ ਟੇਬਲ ਬੈਠ ਕੇ ਮਸਲਾ ਹੱਲ ਹੋਣਾ ਸੋ ਬਿਆਨ ਦੇ ਤੌਰ ਤੇ ਸਵਾਗਤ ਹੈ ਠੀਕ ਹੈ ਅਸੀਂ ਕਲੀਅਰ ਅਨਿਲ ਵਿਜ ਹਰਾਂ ਦੇ ਬਿਆਨ ਦੇ ਵਿੱਚ ਕੋਈ ਵਜਨ ਲੱਗਦਾ ਅਕਾਲੀ ਦਲ ਨੂੰ ਕੇਪੀ ਜੀ ਦੇਖੋ ਇਹੋ ਜਿਹੇ ਬਿਆਨ ਪਹਿਲਾਂ ਬੀਜੇਪੀ ਦੇ ਪੰਜਾਬ ਦੇ ਲੀਡਰ ਵੀ ਦਿੰਦੇ ਨੇ ਗੱਲ ਤਾਂ ਇਹ ਹੈਗੀ ਹੈ ਕਿ ਇਹਨਾਂ ਦੀ ਆਪਦੀ ਕੋਈ ਕੇਂਦਰ ਦੇ ਉੱਤੇ ਐਸੀ ਸੇ ਹੈਗੀ ਹੈ ਕਿ ਕੋਈ ਇਸ਼ੂ ਰਿਜ਼ੋਲਵ ਕਰਾ ਸਕਦੇ ਨੇ ਪੰਜਾਬ ਦੇ ਲੀਡਰਾਂ ਦੀ ਗੱਲ ਛੱਡੋ ਸਰਕਾਰ ਹੈ ਹਰਿਆਣੇ ਵਿੱਚ ਨਹੀਂ ਹਰਿਆਣੇ 'ਚ ਸਰਕਾਰ ਹੈ ਜੀ ਮੈਂ ਤਾਂ ਇਹ ਗੱਲ ਕਹੂੰਗਾ ਕਿ ਅਨਿਲ ਵਿਜ ਉਹ ਬੰਦੇ ਹੈ ਜਿਨ੍ਹਾਂ ਨੇ ਜਿਨ੍ਹਾਂ ਦੀ ਪੁਲਿਸ ਨੇ ਹੋਮ ਮਿਨਿਸਟਰ ਇਹ ਨੇ ਜਦੋਂ ਕਿਸਾਨਾਂ ਦੇ ਉੱਤੇ ਡੰਡੇ ਬਰਾਏ ਉਰੇ ਗੋਲੇ ਛੱਡੇ ਗਏ ਕੌਣ ਹੋਮ ਮਿਨਿਸਟਰ ਸੀ ਜੀ ਉਦੋਂ ਹਰਿਆਣੇ ਦਾ ਇਹ ਨੀਂਹ ਅਗਰ ਕੜੱਤਣ ਦੀ ਅਗਰ ਕਿਸਾਨਾਂ ਅਤੇ ਕੇਂਦਰ ਦੇ ਵਿੱਚ ਐਡਾ ਅੱਜ ਗੈਪ ਖੜਾ ਹੋ ਗਿਆ ਇਹਦੀ ਜਿਹੜਾ ਨੀਂਹ ਰੱਖਣ ਵਾਲੇ ਬੰਦੇ ਉਹ ਆਹੀ ਨਿਲਵਿਜ ਸਾਹਿਬ ਹੈ ਪਹਿਲਾਂ ਤਾਂ ਇਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ ਔਰ ਫਿਰ ਜੇ ਪ੍ਰਾਸ਼ਚਿਤ ਕਰਨਾ ਉਸ ਗੱਲ ਦਾ ਤਾਂ ਸੱਚੇ ਮਨ ਨਾਲ ਉਰੇ ਬਹਿ ਕੇ ਚਿੱਠੀਆਂ ਮੈਨੂੰ ਲੱਗਦਾ ਕਿ ਨਿਲਵਿਜ ਸਾਹਿਬ ਦਾ ਉਹ ਕੱਦ ਨਹੀਂ ਕਿ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਣ ਇਹ ਤਾਂ ਜਾ ਕੇ ਉਹਨੇ ਦਰਵਾਜ਼ੇ 'ਤੇ ਬੈਠਣ ਅਤੇ ਉਹਦੇ ਨਾਲ ਗੱਲ ਕਰਨ ਔਰ ਕਿਸਾਨਾਂ ਦਾ ਮਸਲਾ ਹੱਲ ਕਰਾਉਣ ਭੁੱਲਰ ਸਾਹਿਬ ਤੁਸੀਂ ਸੁਣ ਲਿਆ ਅਨਿਲ ਵਿਜ ਸਾਹਿਬ ਨੂੰ ਕਹਿੰਦੇ ਸੀਰੀਅਸ ਲੈਣ ਦੀ ਲੋੜ ਨਹੀਂ ਕਾਂਗਰਸ ਕਹਿ ਰਹੀ ਹੈ ਤੁਹਾਡੀ ਮੇਨ ਓਪੋਨੈਂਟ ਇਹ ਅਤੇ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਜਾ ਕੇ ਉੱਥੇ ਗੱਲ ਕਰਨ ਖੇਤੀਬਾੜੀ ਮੰਤਰੀ ਨੂੰ ਚਿੱਠੀਆਂ ਲਿਖਣ ਨਾਲ ਕੁਛ ਨਹੀਂ ਹੋਣਾ ਗਾ ਪ੍ਰਧਾਨ ਮੰਤਰੀ ਚਿੱਠੀਆਂ ਲਿਖਣ ਨਾਲ ਕੁਛ ਨਹੀਂ ਹੋਣਾ ਗਾ ਦੇਖੋ ਇਸ ਤਰ੍ਹਾਂ ਹੈ ਕਿ ਸੁਖਦੇਵ ਸਿੰਘ ਉਹਨਾਂ ਦੀ ਗੱਲ ਵੀ ਬੜੀ ਸੀਰੀਅਸ ਲੈਣ ਵਾਲੀ ਨਹੀਂ ਹੈਗੀ ਕਿਉਂਕਿ ਇਹਨਾਂ ਦਾ ਆਪਣਾ ਮੁੱਖ ਮੰਤਰੀ ਸੀਰੀਅਸ ਵੀ ਹੈ ਜੇ ਉਹ ਆਪਣੇ ਉਸ ਮਹਿਲ ਦੇ ਵਿੱਚੋਂ ਦੀ ਬਾਹਰ ਨਿਕਲੇਗਾ ਕਿਸੇ ਦੀ ਗੱਲ ਸੁਣੇਗਾ ਤਾਂ ਹੀ ਆਣਾ ਜੀ ਉਹਦੇ ਆਪਣੇ ਮੰਤਰੀਆਂ ਦੀ ਗੱਲ ਨਹੀਂ ਸੁਣਦਾ ਹੈਗਾ ਬਿਲਕੁਲ ਠੀਕ ਹੈ ਇਹਨਾਂ ਦੇ ਗੱਲ ਵੀ ਇਹਨਾਂ ਦੇ ਆਪ ਹੀ ਇਹਨਾਂ ਦੇ ਲੀਡਰ ਸੀਰੀਅਸ ਨਹੀਂ ਹੈਗੇ ਇਹਨਾਂ ਦਾ ਮੁੱਖ ਮੰਤਰੀ ਉਹ ਸੀਰੀਅਸ ਨਹੀਂ ਉਹਨੇ ਜਨਤਾ ਤੋਂ ਲੈਣਾ ਕੀ ਹੈ ਤੇ ਸਾਡਾ ਤਾਂ ਚਲੋ ਛੋਟਾ ਜਿਹਾ ਮੰਤਰੀ ਆ ਵਿਚਾਰਾ ਹਰਿਆਣੇ ਦਾ ਉਹਨੇ ਚਲੋ ਐਫਰਟ ਕੀਤੇ ਤੇ ਉਹਨੇ ਕੁਝ ਕਰਨ ਦੀ ਕੋਸ਼ਿਸ਼ ਕੀਤੀ ਇਹ ਛੋਟੇ ਜਿਹੇ ਮੰਤਰੀ ਨੇ ਬੈਰੀਕੇਡ ਲਵਾ ਦਿੱਤੇ ਸੀ ਭੁੱਲਰ ਸਾਹਿਬ ਇਹ ਛੋਟੇ ਜਿਹੇ ਮੰਤਰੀ ਨੇ ਬੈਰੀਕੇਡ ਲਵਾ ਦਿੱਤੇ ਸੀ ਦੀ ਗੱਲ ਹੈ ਜਿਹੜੀ ਕਲੇਅਰ ਸਾਹਿਬ ਦੀ ਗੱਲ ਹੈ ਕਿ ਕਲੇਅਰ ਸਾਹਿਬ ਤੁਸੀਂ ਇਹ ਦੱਸੋ ਕਿ ਜਦੋਂ ਦੇ ਤੁਸੀਂ ਬੀਜੇਪੀ ਤੋਂ ਵੱਖ ਹੋਏ ਪੰਜਾਬ ਦੇ ਵਿੱਚ ਤੁਸੀਂ ਕੀ ਐਫਰਟ ਕੀਤਾ ਹੈ ਕਿਸਾਨਾਂ ਵਾਸਤੇ ਤੁਸੀਂ ਕੀ ਪਹੁੰਚ ਕੀਤੀ ਹੈ ਕੇਂਦਰ ਸਰਕਾਰ ਤੱਕ ਕੀ ਤੁਹਾਡੇ ਕੇਂਦਰ ਸਰਕਾਰ ਦੇ ਵਿੱਚ ਤੁਹਾਡੀ ਆਪਸ ਵਿੱਚ ਪਹੁੰਚ ਨਹੀਂ ਹੈਗੀ ਤੁਹਾਡੀ ਤੇ ਪ੍ਰਧਾਨ ਮੰਤਰੀ ਤੱਕ ਵੀ ਪਹੁੰਚ ਹੈਗੀ ਹੈ ਤੁਹਾਡੀ ਹੋਮ ਮਿਨਿਸਟਰ ਤੱਕ ਵੀ ਪਹੁੰਚ ਹੈਗੀ ਸੁਖਬੀਰ ਸਿੰਘ ਬਾਦਲ ਹੋਣਾ ਦੀ ਉਹਨਾਂ ਨੇ ਕਿਤਮ ਜਾ ਕੇ ਉੱਥੇ ਪਹੁੰਚ ਕੀਤੀ ਹੈ ਕਿਤਨ ਉੱਥੇ ਗਏ ਨੇ ਉਹ ਮਿਲਣ ਵਾਸਤੇ ਇਸ ਗੱਲ ਦੇ ਉੱਤੇ ਇਸ ਇਸ਼ੂ ਦੇ ਉੱਤੇ ਸਵਾਏ ਪੰਜਾਬ 'ਚ ਰੈਲੀਆਂ ਕਰ ਲੈਣੀਆਂ ਤੇ ਉਸ ਇਸ਼ੂ ਨੂੰ ਜਿਹੜਾ ਕੈਸ਼ ਕਰਨ ਦੀ ਕੋਸ਼ਿਸ਼ ਕਰਨੀ ਤੇ ਕਿਸੇ ਸਰਦਾਰ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸਾਰਾ ਜ਼ੋਰ ਲਗਾਇਆ ਪ੍ਰਧਾਨ ਮੰਤਰੀ ਤੋਂ ਲੈ ਕੇ ਅਮਿਤ ਸ਼ਾਹ ਤੋਂ ਲੈ ਕੇ ਤੁਹਾਡੇ ਬੀਜੇਪੀ ਪ੍ਰਧਾਨ ਤੱਕ ਜਿਨ੍ਹਾਂ ਦੇ ਘਰੇ ਜਾ ਕੇ 17 ਸਤੰਬਰ ਦੀ ਮੀਟਿੰਗ ਵਾਲੇ ਦਿਨ ਗੱਲ ਟੁੱਟੀ ਹੈ ਅਲਾਇੰਸ ਟੁੱਟਿਆ ਸੋ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪੂਰਾ ਜ਼ੋਰ ਲਾਇਆ ਤੁਸੀਂ ਕਦਰ ਨਹੀਂ ਪਾਈ ਉਹ ਭਾਈਵਾਲ ਦੀ ਕਦਰ ਨਹੀਂ ਪਾਈ ਜਿਹਦੀ ਉਂਗਲੀ ਫੜ ਕੇ ਜਿਹਦੀ ਉਂਗਲੀ ਫੜ ਕੇ ਤੁਹਾਡੇ ਉਰੇ ਲੀਡਰ MLA ਪੰਜਾਬ 'ਚ ਸਿਆਸਤ ਕਰਦੇ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਦੀ ਉਂਗਲੀ ਫੜ ਕੇ ਉਹਨੇ ਲੋਕ ਤੁਹਾਡੇ ਬੀਜੇਪੀ ਦੇ ਜਿੱਤਦੇ ਰਹੇ ਨੇ ਤੁਸੀਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਕਦਰ ਨਹੀਂ ਪਾਈ ਕਲੇਰ ਸਾਹਿਬ ਭੁੱਲਰ ਸਾਹਿਬ ਨੇ ਗੱਲ ਕਹੀ ਐਕਸੈਸ ਹੈਗਾ ਤੁਹਾਡਾ ਪ੍ਰਧਾਨ ਮੰਤਰੀ ਸਾਹਿਬ ਤੱਕ ਹੈਗਾ ਗ੍ਰਹਿ ਮੰਤਰੀ ਤੱਕ ਹੈਗਾ ਐਕਸੈਸ ਜੇ ਸਾਡਾ ਐਕਸੈਸ ਹੁੰਦਾ ਜੀ ਤਾਂ ਇਹ ਅੱਜ ਕਾਲੇ ਕਾਨੂੰਨ ਵਾਪਸ ਹੋਏ ਹੁੰਦੇ ਤਰਾਸਦੀ ਇਸ ਗੱਲ ਦੀ ਹੈ ਕਿ ਜੋ ਵਾਜਪਾਈ ਸਾਹਿਬ ਦੀ ਬੀਜੇਪੀ ਸੀ ਉਹ ਮੋਦੀ ਸਾਹਿਬ ਅਮਿਤ ਸ਼ਾਹ ਦੀ ਬੀਜੇਪੀ ਨਹੀਂ ਮੈਂ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਉਣਾ ਮੈਂ ਆ ਰਿਹਾ ਵਾਪਸ ਆ ਰਿਹਾ ਜੀ ਆਮ ਆਦਮੀ ਪਾਰਟੀ ਕੋਲ ਵੀ ਆਊਂਗਾ ਕਿਸਾਨਾਂ ਦਾ ਹਮਦਰਦ ਕੌਣ ਹੈ ਸਾਡਾ ਸਿੰਪਲ ਸਵਾਲ ਹੈ ਸਧਾਰਨ ਸਵਾਲ ਹੈ ਵਾਪਸ ਆ ਕੇ ਫਿਰ ਪੁੱਛੂੰਗਾ
मैं कलेर साहब नूं बेनती करनी चाहुंदा है, कहिंदे असीं बड़ी कोशिश कीती है जां अटल बिहारी वाजपेई साहब दी बीजेपी होर सी, इह गल ते उही है ना, वेस्टड इंटरस्ट असीं जदों फ्रंट फुट ते रखे होए आ, कोशिश कीती आ अलायंस बचाउण लई, कोशिश कीती आ वजारत बचाउण वास्ते, और उही हाल कैप्टन अमरिंदर सिंह होरां दा वा, जदों 2002 तो 7 तक मंत्री सीगे और अटल बिहारी वाजपेई गल नहीं सुणदे सी, उहनां दे बार मूहरे जाके धरना ला लिया सी इहनां ने, ते हुण कैप्टन अमरिंदर सिंह ने भी कोई तरदद नहीं कीता। और तुसी 14 अक्तूबर तो पहला दे 11 12 13 तरीक दे अखबार चक के देख लो वर्नाकुलर्स पंजाब दे, कैप्टन अमरिंदर सिंह कहिंदे कोई किसान धिर मेरे ते प्रेशर ना बनावे, मैं किसी दे प्रेशर हेठ फैसला नहीं लैना, उते जिउंदियां रहन किसान जथेबंदियां, जिउंदे रहन जथेबंधक लोग, कि 14 तरीक नूं कैप्टन अमरिंदर सिंह नूं चाहे एक बोगस जस्ट फॉरमैलिटी से कि सैशन सद्या, क्योंकि कैप्टन अमरिंदर सिंह दी कीती हुई गल नूं भारत भूषण आशू ने बाद च कंडेम कीता आ कि सूबे दी सरकार कोले ते कोई अथॉरिटी है नहीं कि असीं जिहड़ा हैगा बिलां नूं रद्द कर दईए। सो जिहड़ी पहुंच आ उह ऑनेस्ट अपनाउणी पऊगी बीजेपी नूं वी और कांग्रेस नूं वी और श्रोमणी अकाली दल नूं वी। ठीक है ठीक है, जिहड़ा एंडोर्स कीते ने बिल उह जी जिहड़े तुहाडे जिहड़ा तिन्नां चों इक बिल पार्लीमेंट दे विच भगवंत मान स्टैंडिंग कमेटी दा मैंबर होके मोहर ला के आया, दिल्ली दी दिल्ली च तुसी नोटिफिकेशन करके किन्ना नूं लागू करे ने, अरे तुसी पिट्ठ च छुरा मारन वाले लोक और लिया के हमदर्दी दिखाने बंद कर दो काम, आम आदमी पार्टी सरकार ने हरसिमरत कौर बादल जिहड़ी सिलेक्ट एक मिनट आपां इहदा ना इहदा बिना ब्रेक होना चलिए सर प्लीज, महिंदर बोलर मैनूं एक सवाल दा जवाब दे दो, जे ये कोरोना के संकट करके उत्थों किसानां नूं उठाया जांदा है जां खदेड़िया जांदा है, आम आदमी पार्टी दिल्ली सरकार उस मौके की करेगी? हुण इह ना कह दिओ, इह ना कह दिओ कि लॉ एंड ऑर्डर साडे कोल नहीं हैगा, कृपा करके जिम्मेवारी वाला बयान दिओ। देखो बिल्कुल जिम्मेवारी दे नाल बयान जो भी मैं गल कहांगा पार्टी लाइन नूं ध्यान च रख के और बड़े रिस्पोंसिबल तरीके नाल कहांगा, अरविंद केजरीवाल जी जदों हरियाणे आए और जदों बागे पुराने आए आ उन्होंने पूरी जिम्मेवारी दे नाल और पब्लिक डोमेन दे विच संगत दे सामने कहा आ कि जिहड़ा किसानां दा दुश्मन आ ਉਹ ਸਾਰਿਆਂ ਦਾ ਹੀ ਦੁਸ਼ਮਣ ਆ ਤੇ ਆਮ ਆਦਮੀ ਪਾਰਟੀ ਨਿੱਟ ਕੇ ਕਿਸਾਨਾਂ ਦੇ ਨਾਲ ਖੜੀ ਆ, ਜੇ ਕੇਂਦਰ ਸਰਕਾਰ ਧੱਕਾ ਕਰੂਗੀ ਤੇ ਦਿੱਲੀ ਸਰਕਾਰ ਤੇ ਆਮ ਆਦਮੀ ਪਾਰਟੀ ਉਹਦਾ ਵਿਰੋਧ ਕਰੂਗੀ। ਨਹੀਂ ਭੁੱਲਰ ਸਾਹਿਬ ਮੈਂ ਧੱਕੇ ਵਾਲਾ ਸਵਾਲ ਨਹੀਂ ਕੀਤਾ ਸਰ, ਮੈਂ ਕਰੋਨਾ ਦਾ ਸਵਾਲ ਕਰ ਰਿਹਾ ਸਰ, ਉਸ ਕਰੋਨਾ ਦੇ ਸਵਾਲ ਦੇ ਨਾਲ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਕਿਵੇਂ ਨਜਿੱਠੇਗੀ? ਮੇਰਾ ਸਵਾਲ ਬੜਾ ਸਧਾਰਨ ਹੈ ਭੁੱਲਰ ਸਾਹਿਬ। ਦੇਖੋ ਉਹਦੇ 'ਚ ਦੋ ਇਸ਼ੂਜ਼ ਨੇ ਕੇ ਪੀ ਜੀ, ਅੱਜ ਜਿਹੜਾ ਸਰ ਗੰਗਾ ਰਾਮ ਹਸਪੀਟਲ ਹੈ ਉੱਥੋਂ ਦੇ ਕਾਫੀ ਡਾਕਟਰ ਜਿਹੜੇ ਕਰੋਨਾ ਪੋਜ਼ਿਟਿਵ ਆ ਗਏ, ਅਗਰ ਤਾਂ ਅਸੀਂ ਉਸ ਐਸਪੈਕਟ ਨੂੰ ਦੇਖੀਏ, ਕਿਉਂਕਿ ਦਿੱਲੀ ਸਰਕਾਰ ਦੇ ਉੱਤੇ ਵਾਰ ਵਾਰ ਇਹ ਕਿਹਾ ਜਾਂਦਾ ਕਿ ਦਿੱਲੀ ਸਰਕਾਰ ਫੇਲ ਹੋਈ ਹੈ ਕਰੋਨਾ ਦੇ ਨਾਲ ਨਜਿੱਠਣ ਲਈ, ਪਰ ਜੇਕਰ ਅਸੀਂ ਇਹਨੂੰ ਇਖਲਾਕੀ ਤੌਰ ਦੇ ਉੱਤੇ ਜਾਂ ਕਿਸਾਨੀ ਦੇ ਜਿਹੜਾ ਸਾਰੇ ਮਸਲੇ ਨੂੰ ਉਸ ਵੱਡੇ ਕੈਨਵਸ ਤੇ ਵਿਚਾਰੀਏ ਤਾਂ, ਕਿਉਂਕਿ ਇਹਦੇ ਬਾਰੇ ਤਾਂ ਜਿਹੜਾ ਕਰੈਕਟ ਤਾਂ ਹੈਗਾ ਸਾਡੇ ਕਨਵੀਨਰ ਜਾਂ ਹਾਈ ਪ੍ਰੋਫਾਈਲ ਜਿਹੜੇ ਸਾਡੀ ਪਾਰਟੀ ਦੇ ਲੀਡਰਸ਼ਿਪ ਜਿਨ੍ਹਾਂ ਨੇ ਫੈਸਲਾ ਲੈਣਾ ਉਹ ਦੱਸ ਸਕਦੇ ਆ, ਪਰ ਬਤੌਰ ਇੱਕ ਵਲੰਟੀਅਰ ਹੋਣ ਦੇ ਨਾਤੇ ਮੇਰਾ ਇਹ ਮੰਨਣਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਕਿਸਾਨਾਂ ਦੇ ਹਿੱਤ 'ਚ ਹੀ ਖੜੀ ਹੋਊਗੀ। ਠੀਕ ਹੈ ਸੁਦੇਸ਼ ਸਿੰਘ ਰੋਪੜ, ਹਰਿਆਣਾ ਸਰਕਾਰ, ਦਿੱਲੀ ਸਰਕਾਰ, ਪੰਜਾਬ ਸਰਕਾਰ ਕਰੋਨਾ ਦੇ ਮਾਮਲੇ ਵਿੱਚ ਕੇਂਦਰ ਸਰਕਾਰ ਦੀ ਲਾਈਨ ਨੂੰ ਟੋਅ ਕਰੇਗੀ, ਤੁਹਾਡੇ 'ਤੇ ਇਲਜ਼ਾਮ ਲੱਗਦੇ ਪਏ ਸੁਦੇਸ਼ ਸਿੰਘ ਰੋਪੜ? ਦੇਖੋ ਜੀ ਇਲਜ਼ਾਮ ਕੋਈ ਜੋ ਮਰਜ਼ੀ ਕਰੇ, ਮੈਂ ਪਹਿਲਾਂ ਨਾ ਭੁੱਲਰ ਸਾਹਿਬ ਜਿਹੜੇ ਨੇ ਆਮ ਆਦਮੀ ਵਾਲੇ ਇਹਨਾਂ ਦੀ ਗੱਲ ਦਾ ਜਵਾਬ ਦੇਣਾ ਚਾਹੂੰਗਾ। ਇਹ ਕਹਿੰਦੇ ਬੋਗਸ ਸੈਸ਼ਨ ਸੱਦ ਕੇ ਕੀਤਾ, ਸਭ ਤੋਂ ਪਹਿਲਾਂ ਰਿਐਕਟ ਕੀਤਾ ਸਾਡੇ ਪੰਜਾਬ ਦੇ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ ਨੇ ਸਭ ਤੋਂ ਪਹਿਲਾਂ ਇਹਨਾਂ ਬਿੱਲਾਂ ਦਾ ਵਿਰੋਧ ਕੀਤਾ, ਚਿੱਠੀ ਲਿਖੀ। ਆਪਾਂ ਪਿੱਛੇ ਨੂੰ ਜਾ ਰਹੇ ਹਾਂ ਸੁਦੇਸ਼ ਸਿੰਘ, ਆਪਾਂ ਅੱਗੇ ਨੂੰ ਚੱਲੀਏ ਸਰ, ਪਿੱਛੇ ਨੂੰ ਨਾ ਜਾਓ ਪਲੀਜ਼। ਨਹੀਂ ਗੱਲ ਇਦਾਂ ਨਹੀਂ, ਤੁਸੀਂ ਕੋਈ ਵੀ ਉਹਨਾਂ ਨੂੰ ਟੋਕਿਆ ਨਹੀਂ ਮੈਨੂੰ ਟੋਕਣ ਲੱਗੇ, ਉਸ ਤੋਂ ਬਾਅਦ ਇਹ ਸੈਸ਼ਨ ਵਿੱਚ ਬੈਠਣ ਵਾਲੇ ਵੀ, ਇਹ ਸੈਸ਼ਨ ਦੇ ਵਿੱਚ ਬਰਾਬਰ ਦਾ ਫੈਸਲਾ ਕਰਨ ਵਾਲੇ ਵੀ, ਇਹ ਕਾਰ ਦੇ ਵਿੱਚ ਬੈਠ ਕੇ ਗਵਰਨਰ ਦੇ ਅੰਦਰ ਜਾਣ ਵਾਲੇ ਵੀ, ਇਹ ਆ ਕੇ ਪ੍ਰੈਸ ਕਾਨਫਰੰਸ ਅਟੈਂਡ ਕਰਨ ਵਾਲੇ ਵੀ, ਇਹ ਉਹ ਸੈਸ਼ਨ ਦੇ ਵਾਲੀ ਗੱਲਾਂ ਦੇ ਵਿੱਚ, ਉਸ ਤੋਂ ਬਾਅਦ ਦਿੱਲੀ ਤੋਂ ਫੋਨ ਆ ਗਿਆ ਵਿਰੋਧ ਕਰਨ ਵਾਲੇ ਵੀ, ਇਹ ਕਰਕੇ ਇਹ ਜਿਹੜੇ ਜਿਹੜੀ ਕਿਸਾਨਾਂ ਦੇ ਹੱਕ ਦੀ ਗੱਲ ਕਰਨਾ ਫਰੋਮ ਡੇ 1, ਜਿਹੜੀ ਆਪਣੀ ਆਮ ਆਦਮੀ ਪਾਰਟੀ ਹੈ ਉਹ ਸ਼੍ਰੀ ਮੋਦੀ ਨਾਲ, ਤੁਹਾਨੂੰ ਇੱਕ ਵੱਡੀ ਉਦਾਹਰਨ ਦਿੰਦਾ, ਫਰੋਮ ਡੇ 1 ਇਹਨਾਂ ਨੇ ਆ ਕੇ ਇੱਥੇ ਐਲਾਨ ਕਰਾਤਾ ਪੋਸਟਰ ਲਵਾ ਤੇ ਵੀ ਜਿਹੜੀ MSP ਦੀ ਗਰੰਟੀ ਹੈ ਉਹ ਪੰਜਾਬ ਸਰਕਾਰ ਨੂੰ ਕਰਨੀ ਪਊਗੀ ਦੋਨਾਂ ਫਸਲਾਂ ਦੀ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਦੇ LOP ਦੇ ਲੀਡਰ ਨੇ ਕਿਹਾ, ਉਸ ਤੋਂ ਬਾਅਦ ਉਹਨੂੰ ਮਾੜਾ ਮੋਟਾ ਵਿਰੋਧ ਹੋਇਆ, ਉਹ ਚੁੱਪ ਕਰ ਗਏ। ਫਿਰ ਇਹਨਾਂ ਨੂੰ ਇੱਕ ਸਪੈਸ਼ਲ ਪ੍ਰਧਾਨ ਬਣਾਉਣੀ ਪਈ, ਉਹਨੇ ਆ ਕੇ ਇੱਥੇ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਦੋ ਫਸਲਾਂ 70,000 ਕਰੋੜ ਦੀਆਂ ਨੇ, ਜੇ MSP ਤੇ ਪੰਜਾਬ ਖਰੀਦ ਵੀ ਲਊਗਾ ਤਾਂ ਉਹ ਕੀ ਦੇਣੀ ਆ ਕਿਹਨੂੰ ਹੈ। ਇਸ ਕਰਕੇ ਫਰੋਮ ਡੇ 1 ਇਹਨਾਂ ਨੇ ਮੋਦੀ ਸਾਹਿਬ ਨੂੰ ਬਰੀ ਕਰਤਾ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਕਟਹਿਰੇ 'ਚ ਖੜੇ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਫਰੋਮ ਡੇ 1 ਇਹ ਮੋਦੀ ਜੀ ਦੀ ਲਾਈਨ ਟੋਅ ਕਰ ਰਹੀ ਆ, ਹੁਣ ਵੀ ਇਹਨਾਂ ਦੇ ਵਿਚਾਰ ਹੋ ਰਹੀ ਆ ਸੈਸ਼ਨ ਦੇ ਵਿੱਚ ਅੰਦਰ ਚਲੇ ਗਏ ਔਰ ਉਦੋਂ ਬਾਅਦ ਬਾਹਰ ਆ ਗਏ। ਠੀਕ ਹੈ ਰੋਪਰ ਸਾਹਿਬ, ਇਹ ਜਿਹੜੀ ਗੱਲ ਜੇ ਲੜਾਈ ਲੜਨ ਦੀ ਗੱਲ ਕਰਦੇ ਆ ਇਹਨਾਂ ਦੇ ਉੱਤੇ ਲੈਫਟੀਨੈਂਟ ਗਵਰਨਰ ਦੀ ਕੋਲੇ ਪਾਵਰਾਂ ਸਾਰੀਆਂ ਚਲੀਆਂ, ਇਹਨਾਂ ਨੇ ਕਿਹੜੀ ਲੜਾਈ ਲੜੀ ਆ?
ਸਰ ਇਸ ਉੱਪਰ ਆਪਾਂ ਹੁਣ ਇਸ਼ੂ ਤੇ ਆ ਜੀਏ ਸਰ ਇਸ਼ੂ ਤੇ ਆ ਜੀਏ ਤੁਸੀਂ ਇੱਕ ਦੂਜੇ ਨੂੰ ਕਹਿਤਾ ਸਰ ਮੈਨੇ ਮਾਰ ਲਿਆ ਤੁਸੀਂ ਚੰਗੀ ਤਰ੍ਹਾਂ ਸਰ ਇਸ ਉੱਪਰ ਮੈਂ ਸਵਾਲ ਇਹ ਕੀਤਾ ਸੀਗਾ ਪੰਜਾਬ ਸਰਕਾਰ ਹਰਿਆਣਾ ਸਰਕਾਰ ਦਿੱਲੀ ਸਰਕਾਰ ਉਹਨਾਂ
ਪੰਜਾਬ ਸਰਕਾਰ ਵੱਲੋਂ ਠੀਕ ਠੀਕ ਕਲੇਰ ਸਾਹਿਬ ਵਿਸ਼ਵਾਸ ਹੈ ਤੁਹਾਨੂੰ ਇਤਨੇ ਤੇਰਾ ਬੈਠੇ ਮੈਂ ਰੋਪੜ ਸਾਹਿਬ ਨੂੰ ਤਾਂ ਦੋ ਸਵਾਲ ਪੁੱਛਣੇ ਚਾਹੁੰਦਾ ਕਿ ਜਦੋਂ ਸਿੱਧੀ ਖਰੀਦ ਦਾ ਮਸਲਾ ਆਉਂਦਾ ਉਹ ਵੀ ਇਹਦਾ ਇੱਕ ਪਾਰਟ ਹੈ ਤਿੰਨੇ ਕਾਨੂੰਨਾਂ ਤੋਂ ਅੱਗੇ ਸਿੱਧੀ ਖਰੀਦ ਦਾ ਮੈਂ ਸਿੱਧੀ ਖਰੀਦ ਵਾਲੇ ਸਵਾਲ ਤੇ ਆਉਣਾ ਕਲੇਰ ਸਾਹਿਬ ਮੈਂ ਪਹਿਲਾਂ ਕਰੋਨਾ ਵਾਲੇ ਸਵਾਲ ਤੇ ਆ ਇਹ ਤਿੰਨੇ ਬੈਠੀਆਂ ਨੇ ਸਰਕਾਰਾਂ ਤਿੰਨ ਸੂਬਿਆਂ ਜਿੱਥੇ ਕਰੋਨਾ ਦਾ ਸਵਾਲ ਹੈ ਜੀ ਕਰੋਨਾ ਦੇ ਵਿੱਚ ਅਗਰ ਪੰਜਾਬ ਸਰਕਾਰ ਨੂੰ ਲੈ ਲਈਏ ਆਪਾਂ ਪੰਜਾਬ ਸਰਕਾਰ ਨੇ ਕਰੋਨਾ ਕਾਲ ਦੇ ਵਿੱਚ ਕੀ ਇਹੋ ਜਿਹਾ ਕੰਮ ਕੀਤਾ ਅੱਜ ਇੱਕ ਸਾਲ ਹੋ ਗਿਆ ਕਰੋਨਾ ਨੂੰ ਮੈਂ ਸੁਖਦੇਵ ਸਿੰਘ ਰੋਪੜ ਸਾਹਿਬ ਨੂੰ ਪੁੱਛਦਾ ਕਿ ਕੀ ਕੋਈ ਸਪੈਸ਼ਲਾਈਜ਼ਡ ਹਸਪੀਟਲ ਕਿਸਾਨਾਂ ਦੇ ਮਾਮਲੇ 'ਚ ਸਰਕਾਰਾਂ ਔਰ ਜਿੱਥੇ ਕਿਸਾਨਾਂ ਦੇ ਮਾਮਲੇ ਪੰਜਾਬ ਹੈ ਹੀ ਨਹੀਂ ਜੀ ਪੰਜਾਬ ਸਰਕਾਰ ਹੈ ਹੀ ਨਹੀਂ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਅਗਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਦਿੱਲੀ ਦੇ ਕਾਨੂੰਨਾਂ 'ਚ ਸੋਧ ਕਰਦੀ ਪੰਜਾਬ ਸਰਕਾਰ ਅਗਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਲਿਖਤੀ ਦਿੰਦੀ ਵੀ ਉਰੇ ਸਿੱਧੀ ਖਰੀਦ ਕਰ ਲਓ ਲਿਖਤੀ ਦਿੱਤਾ ਇਹਨਾਂ ਦੇ ਮੰਤਰੀਆਂ ਨੇ ਲਿਖਤੀ ਦਿੱਤਾ ਹਰਜੀਤ ਭੁੱਲਰ ਸਰ ਇਹ ਕਰੋਨਾ ਦੇ ਮਾਮਲੇ ਵਿੱਚ ਅਨਿਲ ਵਿਜ ਹਰਾ ਨੇ ਜਿਹੜਾ ਬਿਆਨ ਦਿੱਤਾ ਤੁਸੀਂ ਉਸ ਬਾਰੇ ਸਥਿਤੀ ਸਪਸ਼ਟ ਨਹੀਂ ਕੀਤੀ ਭੁੱਲਰ ਸਾਹਿਬ ਤੁਸੀਂ ਦਿੱਲੀ ਸਰਕਾਰ ਨੂੰ ਕਹੋਗੇ ਇਸ ਬਾਬਤ ਜਾਂ ਹਰਿਆਣਾ ਸਰਕਾਰ ਨੂੰ ਕਹੋਗੇ ਇਸ ਬਾਬਤ ਕਿਉਂਕਿ ਇਹ ਦੋਨਾਂ ਸੂਬਿਆਂ ਦੀਆਂ ਸਰਕਾਰਾਂ ਦੇ ਉਹਨਾਂ ਦੇ ਹੱਦਾਂ 'ਤੇ ਬੈਠੇ ਹੋਏ ਆ ਕਿਸਾਨ ਤੁਹਾਡਾ ਅਨਮਿਊਟ ਕਰ ਲਓ ਭੁੱਲਰ ਸਾਹਿਬ ਅਨਮਿਊਟ ਕਰ ਲਓ ਮਿਊਟ ਕੀਤਾ ਤੁਸੀਂ ਆਪ ਨੂੰ ਹਾਂ ਬੋਲੋ ਜਿਹੜਾ ਦੁਬਾਰਾ ਕਰੋਨਾ ਦਾ ਸੰਕਟ ਸਟਾਰਟ ਹੋਇਆ ਹੈਗਾ ਉਹ ਕਿਤੋਂ ਲੁਕਿਆ ਨਹੀਂ ਹੋਇਆ ਉਹਦੇ ਨਾਲ ਵਾਰ ਵਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ ਜੰਗ ਜਾਹਰ ਨੇ ਕੋਈ ਲੁਕਾਈ ਦੀ ਗੱਲ ਹੈ ਨੀ ਗੀ ਅਗਰ ਉੱਥੋਂ ਦੇ ਜਿਹੜੇ ਮੰਤਰੀ ਨੇ ਉਹਨਾਂ ਨੇ ਗੱਲ ਕਹੀ ਹੈ ਵਿਜ ਸਾਹਿਬ ਨੇ ਕਿ ਕਰੋਨਾ ਦਾ ਸੰਕਟ ਹੈਗਾ ਕਰੋਨਾ ਦੇ ਸੰਕਟ ਨੂੰ ਦੇਖਦੇ ਹੋਇਆ ਕੋਈ ਆਪਾਂ ਨੂੰ ਫੈਸਲਾ ਲੈਣਾ ਪਊਗਾ ਤੇ ਉਹ ਵੀ ਕੋਈ ਗਲਤ ਨਹੀਂ ਹੈ ਭੁੱਲਰ ਸਾਹਿਬ ਗੱਲਬਾਤ ਅੱਗੇ ਗੱਲ ਕੀਤੀ ਹੈ ਭੁੱਲਰ ਸਾਹਿਬ ਜਿੱਥੇ ਚੋਣਾਂ ਹੋ ਰਹੀਆਂ ਸਰ ਉੱਥੇ ਕੋਈ ਸੰਕਟ ਨਹੀਂ ਹੈਗਾ ਸਰ ਦੇਖੋ ਮੈਂ ਤੁਹਾਨੂੰ ਸਿੱਧਾ ਕਹਾਂ ਹਰ ਜਗ੍ਹਾ ਦੇ ਸੰਕਟ ਆ ਉਹ ਵੀ ਗਲਤ ਹੈ ਤੇ ਸਰ ਫਿਰ ਕਿਉਂ ਉੱਥੇ ਕਿਉਂ ਨਹੀਂ ਤੁਸੀਂ ਇਹੋ ਜਿਹੇ ਐਕਟ ਦਾ ਇਸਤੇਮਾਲ ਕਰਦੇ ਸਰ ਰੈਲੀਆਂ ਹੋ ਰਹੀਆਂ ਉਹ ਵੀ ਨਹੀਂ ਹੋਣੀਆਂ ਚਾਹੀਦੀਆਂ ਅਸੀਂ ਤਾਂ ਸਿੱਧਾ ਕਹਿੰਦੇ ਜਿਹੜੀਆਂ ਪੰਜਾਬ 'ਚ ਰੈਲੀਆਂ ਹੋ ਰਹੀਆਂ ਉਹ ਵੀ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਬਾਕੀ ਜਗ੍ਹਾ 'ਤੇ ਰੈਲੀਆਂ ਹੋ ਰਹੀਆਂ ਉਹ ਵੀ ਨਹੀਂ ਹੋਣੀਆਂ ਚਾਹੀਦੀਆਂ ਇਹ ਗਲਤ ਹੈ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਰੋਨਾ ਦਾ ਸੰਕਟ ਦੁਬਾਰਾ ਸਟਾਰਟ ਹੋ ਗਿਆ ਹੈਗਾ ਅਗਰ ਕਿਸੇ ਇੱਕ ਸਟੇਟ ਦੇ ਇੱਕ ਮਿਨਿਸਟਰ ਨੇ ਉਸ ਚੀਜ਼ ਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਐਫਰਟ ਕੀਤੇ ਹੈ ਔਰ ਦੁਬਾਰਾ ਸੈਂਟਰ ਗਵਰਨਮੈਂਟ ਨੇ ਇੱਕ ਅਪੀਲ ਕੀਤੀ ਹੈ ਕਿ ਇਹਨਾਂ ਦੀ ਗੱਲਬਾਤ ਸ਼ੁਰੂ ਕੀਤੀ ਜਾਏ ਔਰ ਇਸ ਮਾਮਲੇ ਨੂੰ ਕਿਤੇ ਨਿਪਟਿਆ ਜਾਏ ਤੇ ਉਹ ਸ਼ਲਾਘਾ ਯੋਗ ਹੈ ਗਲਤ ਕੀ ਹੈ ਔਰ ਜਿੱਥੋਂ ਤੱਕ ਸਵਾਲ ਹੈ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਹੈ ਚਾਹੇ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬੈਠੇ ਨੇ ਕਲੇਰ ਸਾਹਿਬ ਵੀ ਮੈਂ ਤਾਂ ਕਹਿੰਦਾ ਵੀ ਇਹ ਲੋਕ ਇਕੱਠੇ ਹੋਣ ਸਰਬ ਪਾਰਟੀ ਮੀਟਿੰਗ ਕਰਨ ਮੀਟਿੰਗ ਕਰਕੇ ਸੈਂਟਰ ਗਵਰਨਮੈਂਟ ਤੱਕ ਪਹੁੰਚ ਕਰਨ ਕਿਹਨੇ ਰੋਕਿਆ ਠੀਕ ਇੱਕ ਵਾਰ ਛੋਟਾ ਬ੍ਰੇਕ ਲੈ ਕੇ ਫਿਰ ਵਾਪਸ ਆਊਂਗਾ ਤੁਹਾਡੇ ਕੋਲੇ ਕਿਸਾਨ ਹੈ ਕਰੋਨਾ ਹੈ ਅਤੇ ਕੇਂਦਰ ਸਰਕਾਰ ਹੈ ਇਸ ਦੇ ਇਲਾਵਾ ਸੂਬਾ ਸਰਕਾਰਾਂ ਨੇ ਪਰ ਇਸ ਦੇ ਨਾਲ ਹੋਰ ਸਾਰੇ ਜਿਹੜੇ ਮੁੱਦੇ ਹੈਗੇ ਆ ਕਿਸਾਨਾਂ ਅਤੇ ਆੜ੍ਹਤੀਆਂ ਵਾਲਾ ਇਹ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਕਿਸਾਨਾਂ ਅਤੇ ਆੜ੍ਹਤੀਆਂ ਵਿੱਚ ਟਕਰਾਅ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ 'ਤੇ ਹੋਵੇਗਾ ਸਵਾਲ ਵਾਪਸ ਆ ਰਿਹਾ ਜਲਦ ਕਿਹੜੀ ਸਿਆਸੀ ਤੁਹਾਨੂੰ ਇਸ ਵੇਲੇ ਕਿਸਾਨਾਂ ਦੀ ਅਸਲ 'ਚ ਫਿਕਰ ਹੈ ਸੁਦੇਸ਼ ਸਿੰਘ ਰੋਪੜ ਮੈਂ ਹੁਣ ਤੁਹਾਡੇ ਵਾਲੇ ਇਸ਼ੂ 'ਤੇ ਆ ਜਾਵਾਂ ਤੁਹਾਡੇ ਬਾਰੇ ਸਾਰੀਆਂ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਤੁਸੀਂ ਕਿਸਾਨਾਂ ਅਤੇ ਆੜ੍ਹਤੀਆਂ ਦਾ ਪੱਖ ਹੈ ਚੰਗੀ ਤਰ੍ਹਾਂ ਸਰਕਾਰ ਦੇ ਅੱਗੇ ਰੱਖ ਨਹੀਂ ਪਾਏ ਅਤੇ ਇੱਥੇ ਆ ਕੇ ਤੁਸੀਂ ਕਹਿੰਦੇ ਹੋ ਕਿ ਮੰਤਰੀ ਸਾਹਿਬ ਬੜੇ ਐਰੋਗੈਂਟ ਨੇ ਉਹ ਗੱਲ ਨਹੀਂ ਸੁਣਦੇ ਗੇ ਦੋ ਢਾਈ ਘੰਟੇ ਸਰ ਤੁਸੀਂ ਬੈਠਕ ਕਰ ਰਹੇ ਹੋ ਉੱਥੇ ਮਨਵਾ ਕੇ ਕੀ ਆਏ ਹੋ ਦੇਖੋ ਗੱਲ ਹੈ ਕੇ ਪੀ ਜੀ ਅੱਜ ਜੋ ਕੋਈ ਮਰਜ਼ੀ ਕੁਛ ਕਹੇ ਐਲੀਗੇਸ਼ਨ ਲਾਉਣਾ ਬੜਾ ਇੱਕ ਸੌਖਾ ਜਿਹਾ ਕੰਮ ਹੈ ਆਪਾਂ ਕਹਿ ਹੀ ਦੇਣਾ ਨਾ ਕਹਿ ਕੇ ਉਹਦਾ ਕੋਈ ਉਹ ਰੱਟਾ ਤਾਂ ਕੋਈ ਹੈ ਨਹੀਂ ਉਸ ਗੱਲ ਦਾ ਗੱਲ ਇਹ ਹੈ ਵੀ ਬਕਾਇਦਾ ਤੌਰ 'ਤੇ ਵਾਰ ਵਾਰ ਆ ਜਿਹੜੀ ਸਿੱਧੀ ਉਸ ਦੇ ਮਾਮਲੇ ਦੇ ਉੱਤੇ ਜਿਹੜਾ ਹੈਗਾ ਅਸੀਂ ਆਪਣਾ ਪੱਖ ਰੱਖਿਆ ਔਰ ਆਪਣਾ ਪੱਖ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਪਰ ਜਦੋਂ ਸੂਬੇ ਦੀਆਂ ਸਰਕਾਰਾਂ ਸੈਂਟਰ ਦੀ ਸਰਕਾਰ ਇਸ ਗੱਲ 'ਤੇ ਆ ਜਾਏ ਵੀ ਦੇਖੋ ਜੀ ਤੁਸੀਂ ਤਾਂ ਉਹ ਨਾ ਤਾਂ ਹੁਣ ਕਿਸੇ ਐਕਟ ਨੂੰ ਮੰਨਣ ਨੂੰ ਤਿਆਰ ਹੈ ਉਹ ਕਹਿੰਦੇ ਜੋ ਸਾਡਾ ਫਰਮਾਨ ਹੈ ਉਹਨਾਂ ਦੀ ਸਭ ਤੋਂ ਵੱਡੀ ਲਾਈਨ ਦੇਖੋ ਕੀ ਅਡੋਪਟ ਕਰਦੇ ਆ ਉਹ ਕਹਿੰਦੇ ਜੀ ਵੀ ਤੁਸੀਂ ਸਾਡੇ ਬਿਹਾਫ 'ਤੇ ਖੰਡ ਖਰੀਦਦੇ ਹੋ ਸਾਡੇ ਬਿਹਾਫ 'ਤੇ ਝੋਨਾ ਖਰੀਦਦੇ ਹੋ ਅਸੀਂ ਖਰੀਦਦਾ ਸਮਾਨ ਸਾਡਾ ਅਸੀਂ ਉਹਦੇ ਖਾਤੇ ਸਿੱਧੇ ਪਾਈਏ ਦੂਜੇ ਪਾਈਏ ਅਸੀਂ ਆੜ੍ਹਤੀਆਂ ਦੇ ਥਰੂ ਪਾਈਏ ਉਹ ਇਸ ਗੱਲ 'ਤੇ ਆ ਕੇ ਖੜ ਗਏ ਉਹ ਕਿਸੇ ਵੀ ਏ ਪੀ ਐਮ ਸੀ ਐਕਟ ਨੂੰ ਮੰਨਣ ਨੂੰ ਤਿਆਰ ਨਹੀਂ ਕਿਸੇ ਨੂੰ ਮੰਨਣ ਨੂੰ ਤਿਆਰ ਨਹੀਂ ਉਹ ਇੰਨੀ ਐਰੋਗੈਂਟ ਹੋਈ ਵੀ ਹੈ ਬੀਜੇਪੀ ਔਰ ਅਸੀਂ ਆਪਣੇ ਤੌਰ ਦੇ ਉੱਤੇ ਬਕਾਇਦਾ ਤੌਰ 'ਤੇ ਜਿੰਨੀ ਐਫਰਟਸ ਕਰ ਸਕਦੇ ਕਰ ਰਹੇ ਹਾਂ ਔਰ ਦੂਜੀ ਗੱਲ ਤੁਸੀਂ ਜਿਵੇਂ ਪਹਿਲਾਂ ਵੀ ਦੇਖਿਆ ਵੀ ਪਿਛਲੇ ਉਸ 'ਚ ਫਸਲ 'ਚ ਆਰ ਡੀ ਐਫ ਕੱਟ ਲਿਆ ਪਹਿਲਾਂ 3% ਫਿਰ 1% ਰਿਲੀਜ਼ ਕਰਤਾ ਉਹ ਦੇਖੋ ਸੈਂਟਰ ਦੀ ਜਿਹੜੀ ਸਰਕਾਰ ਹੈ ਉਹ
सूबे की सरकार और जो बीजेपी की टोटल लाइन भी तुम देखोगे वह तो सारा का सारा इस एजुकेशन शक्ति देने दे कांग्रेस जिम्मेवार रोपड़ साहब एक सवाल का जवाब दे दो फिर मैं अगे अगे जाना अगले पैनल को जाना तुम सर पंजाब को बचाना चाह रहे हो पंजाब सरकार को बचाना चाह रहे हो असी पंजाब सरकार नूं तां उस दिन ही बचाउण दी गल छड़ती सी जिस दिन असी सब तो पहला असैंबली दे विच लिया के इन्हां कानूनां नूं रद्द कीता सी पाड़िया नहीं सी रद्द कीता सी और एक बार नहीं दो बार कर लिया और दूजी बार दूजी गल जिहड़ी मैं सब तो अहम एक गल कहूंगा भी ये जे सानूं कोई सरकार दा रट्टा नहीं कल नूं जांदी आ अज जावे सीएम साहब दा बड़ा साफ ते स्पष्ट स्टैंड है इहदे विच कोई रट्टे वाली गल नहीं ठीक है हां मिस्टर भुल्लर हरजीत भुल्लर एक मिंट मनजिंदर भुल्लर आ रहे देखो सुखदेव होना की गल बिल्कुल ठीक है भी इन्हों कोई चरटा नहीं है भी इन्होंने की करना पर क्योंकि जोड़ा लकोर रखे इन्होंने हूँ जिड़िया लोगों के नाल वादे किए थे गुटका साहब दसोह खादिया सू सिर्फ एक्साइट के कारण वास्ते इन्होंने किसानों का जरा एक मोटा यूज किया ये वरते जा रहे हैं किसान वालों भुल्लर साहब और बड़े वरते जा रहे हैं हरजीत भुल्लर ठीक कह रहे हो हरजीत भुल्लर भुल्लर साहब वैसे तो यह मंच किसी को सलाह नहीं दिता गा पर सलाह हैगी है ਤੁਸੀਂ ਸਰ ਖੇਤੀ ਕਾਨੂੰਨ ਵਾਪਸ ਲੈ ਲਓ ਉਦੋਂ ਬਾਅਦ ਕਿਸਾਨ ਇਹਨਾਂ ਨੂੰ ਘੇਰਨਾ ਸ਼ੁਰੂ ਕਰ ਦੇਣਗੇ ਇਹਨਾਂ ਨੂੰ ਪੁੱਛਣਗੇ 90,000 ਕਰੋੜ ਵਾਲਾ ਮਸਲਾ ਇਹਨਾਂ ਨੂੰ ਪੁੱਛਣਗੇ ਤੁਸੀਂ ਜਿਹੜੇ ਕਿਸਾਨਾਂ ਵਾਅਦੇ ਕੀਤੇ ਸੀ ਕਿੱਥੇ ਕਦੋਂ ਪੂਰੇ ਕਰੋਗੇ ਇਹਨਾਂ ਨੂੰ ਪੁੱਛਣਗੇ ਸਰ ਸਵਾਲ ਉਹ ਭੁੱਲਰ ਸਾਹਿਬ ਤੁਸੀਂ ਆਹ ਕੰਮ ਕਰ ਦਿਓ ਇੱਕ ਮਿੰਟ 'ਚ ਉਹ ਸੂਬਾ ਸਰਕਾਰ ਨੂੰ ਆ ਘੇਰ ਲੈਣਗੇ ਦੇਖੋ ਗੱਲ ਹੈ ਸੈਂਟਰ ਗਵਰਨਮੈਂਟ ਜਦੋਂ ਅਮੈਂਡਮੈਂਟ ਕਰਨ ਲਈ ਤਿਆਰ ਹੈਗੀ ਹੈ ਔਰ ਅਮੈਂਡਮੈਂਟ ਹੀ ਕਰਾਉਣਾ ਚਾਹੁੰਦੇ ਸੀਗੇ ਕਿਸਾਨ ਪਹਿਲਾਂ ਕਿਸਾਨਾਂ ਦੀ ਕਿਹੜੇ ਕਿਸਾਨ ਨੇ ਤੁਹਾਡੇ ਕੋਲ ਆ ਕੇ ਆਖਿਆ ਭੁੱਲਰ ਸਾਹਿਬ ਮੈਨੂੰ ਉਸ ਕਿਸਾਨ ਦਾ ਨਾਮ ਤਾਂ ਦੱਸ ਦਿਓ ਨਾ ਸਰ ਜਦ ਤੱਕ ਕਿਸਾਨ ਮੁੱਕਰਦੇ ਪਏ ਸਰ ਅਸੀਂ ਉਹਨਾਂ ਨੂੰ ਜਾ ਕੇ ਪੁੱਛ ਲੈਣੇ ਆ ਕਿਹੜੇ ਕਿਸਾਨ ਨੇ ਤੁਹਾਨੂੰ ਆਖਿਆ ਸੀਗਾ ਅਮੈਂਡਮੈਂਟ ਕਰਾਉਣੀ ਆ ਜੇ ਤੁਸੀਂ ਆਪਣੇ ਮੀਡੀਆ ਦੀਆਂ ਰਿਪੋਰਟਾਂ ਦੇਖੋ ਜਦੋਂ ਪੰਜਾਬ ਧਰਨਾ ਦਿੱਤਾ ਸੀ ਉਦੋਂ ਕੀ ਡਿਮਾਂਡ ਸੀ ਸਰ ਇੱਕ ਵੀ ਕਿਸਾਨ ਜਥੇਬੰਦੀ ਲੀਡਰ ਦਾ ਨਾਮ ਦੱਸੋ ਭੁੱਲਰ ਸਾਹਿਬ ਇੱਕ ਵੀ ਕਿਸਾਨ ਜਥੇਬੰਦੀ ਲੀਡਰ ਦਾ ਨਾਮ ਦੱਸੋ ਸਰ ਮੈਨੂੰ ਤੁਸੀਂ ਮੈਂ ਕਹਿੰਦਾ ਸਾਰੇ ਲੀਡਰ ਕਿਉਂ ਵਿੱਚ ਇਨਵੋਲਵ ਸੀਗੇ ਜਦੋਂ ਇੱਥੇ ਪੰਜਾਬ 'ਚ ਬੈਠੇ ਸੀਗੇ ਸਿਰਫ ਇੱਕੋ ਇੱਕ ਮੰਗ ਸੀਗੀ ਵੀ ਇਹਨਾਂ ਨੂੰ ਅਮੈਂਡਮੈਂਟ ਕਰੋ ਤੁਸੀਂ ਸਰ ਤੁਸੀਂ 32 ਕਿਸਾਨ ਜਥੇਬੰਦੀਆਂ ਨੂੰ ਭੁੱਲਰ ਸਾਹਿਬ 32 ਕਿਸਾਨ ਜਥੇਬੰਦੀਆਂ ਨੂੰ ਝੂਠੇ ਪਾ ਰਹੇ ਹੋ ਤੁਸੀਂ ਇੱਥੇ ਦੇਖੋ ਜਿਹੜੀ ਮੀਟਿੰਗ ਸੈਕਿੰਡ ਮੀਟਿੰਗ ਹੋਈ ਹੈ ਉਹ ਜੈਸ ਨੋ ਸ਼ੁਰੂ ਹੋਇਆ ਉਹ ਜਾ ਕੇ ਗੱਲਬਾਤ ਸ਼ੁਰੂ ਹੋਈ ਹੈ ਕਿ ਨਹੀਂ ਜੀ ਨੂੰ ਰੱਦ ਕਰੋ ਬਿਲਕੁਲ ਤੁਸੀਂ ਉਸ ਤੋਂ ਪਹਿਲਾਂ ਅਮੈਂਡਮੈਂਟ ਵਾਸਤੇ ਗੱਲ ਚੱਲ ਰਹੀ ਸੀ ਅੱਛਾ ਅਮੈਂਡਮੈਂਟ ਵਾਸਤੇ ਸੈਂਟਰ ਗਵਰਨਮੈਂਟ ਨੇ ਬੁਲਾਇਆ ਸੀ ਅਮੈਂਡਮੈਂਟ ਲਈ ਸਰਕਾਰ ਤਿਆਰ ਸੀ ਫਿਰ ਕਿਸਾਨ ਐਵੇਂ ਪੰਜਾਬ ਤੋਂ ਦਿੱਲੀ ਚਲੇ ਗਏ ਦੇਖੋ ਤੁਹਾਨੂੰ ਉਹੀ ਤਾਂ ਗੱਲ ਕਰ ਰਹੇ ਹਾਂ ਕਿ ਜਦੋਂ ਅਮੈਂਡਮੈਂਟ ਵਾਸਤੇ ਗੱਲ ਕੀਤੀ ਜਾ ਰਹੀ ਹੈ ਅਮੈਂਡਮੈਂਟ ਕਰਨ ਨੂੰ ਤਿਆਰ ਹੋਇਆ ਸੀ ਅਮੈਂਡਮੈਂਟ ਵਾਸਤੇ ਉਹਨੂੰ ਬੁਲਾਇਆ ਗਿਆ ਦੋ ਮੀਟਿੰਗਾਂ ਇਸੇ ਕੰਮ ਤੇ ਹੋਈਆਂ ਔਰ ਤੀਜੀ ਮੀਟਿੰਗ ਦੇ ਉੱਤੇ ਖਤਮ ਹੋ ਗਿਆ ਕੰਮ ਭੁੱਲਰ ਸਾਹਿਬ ਮੈਨੂੰ ਇਹ ਦੱਸ ਦਿਓ ਕਿਸਾਨ ਆਪਣੇ ਆਪ ਗਏ ਆ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਭੇਜਤੇ ਜਾਂ ਅਕਾਲੀ ਦਲ ਨੇ ਭੇਜਤੇ ਜਾਂ ਆਮ ਆਦਮੀ ਪਾਰਟੀ ਨੇ ਭੇਜਤੇ ਦੇਖੋ ਕੈਪਟਨ ਸਾਹਿਬ ਦੀ ਪੂਰੀ ਜ਼ਿੰਮੇਵਾਰੀ ਬੰਦੀ ਸੀ ਜਦੋਂ 2 ਮਹੀਨੇ ਇੱਥੇ ਕਿਸਾਨ ਰੇਲਵੇ ਪਟੜੀਆਂ ਦੇ ਉੱਤੇ ਸੜਕਾਂ ਤੇ ਬੈਠੇ ਸੀਗੇ ਇਹ ਉਹਨਾਂ ਦੀ ਗੱਲ ਨੂੰ ਲੈ ਕੇ ਅੱਗੇ ਪਹੁੰਚਦੇ ਸੈਂਟਰ ਗਵਰਨਮੈਂਟ ਦਾ ਪਹੁੰਚ ਕਰਦੇ ਇਹਨਾਂ ਨੇ ਕੀਤਾ ਹੀ ਨਹੀਂ ਕੋਈ ਐਫਰਟ ਹੀ ਨਹੀਂ ਕੀਤਾ ਉਸ ਟਾਈਮ ਅੱਛਾ ਜਿਹੜੀ ਲੋਕਲ ਪਾਰਟੀਆਂ ਸਾਰੀਆਂ ਸੀਗੀਆਂ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਚਾਹੇ ਬੀਜੇਪੀ ਪੰਜਾਬ ਦੀ ਸੀ ਜਾਂ ਆਮ ਆਦਮੀ ਪਾਰਟੀ ਸੀ ਬਹੁਜਨ ਸਮਾਜ ਪਾਰਟੀ ਜਿੰਨੀਆਂ ਵੀ ਪਾਰਟੀਆਂ ਸੀ ਸਰ ਪਾਰਟੀ ਮੀਟਿੰਗ ਕਰਦੇ ਸੈਂਟਰ ਗਵਰਨਮੈਂਟ ਤੱਕ ਲੈ ਕੇ ਜਾਂਦੇ ਉਹਨਾਂ ਨੂੰ ਠੀਕ ਠੀਕ ਹਾਂ ਮੈਂ ਬੋਲ ਠੀਕ ਹੈ ਸਰ ਠੀਕ ਹੈ ਠੀਕ ਹੈ ਮੈਂ ਇਹਦਾ ਬੋਲ ਬੋਲੋ ਕੋ ਜਿਹੜਾ ਤਕੱਬਰ ਹੈ ਨਾ ਅਹੰਕਾਰ ਔਰ ਐਰੋਗੈਂਸ ਹੈ ਬੀਜੇਪੀ ਦਾ ਉਹ ਜਿਵੇਂ ਤੁਸੀਂ ਸਲਾਹ ਦਿੱਤੀ ਮੇਰੀ ਵੀ ਇੱਕ ਸਲਾਹ ਹੈ ਭੁੱਲਰ ਸਾਹਿਬ ਨੂੰ ਵੱਡੇ ਭਰਾ ਨੇ ਕਿ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਇਹ ਕਾਂਗਰਸ ਤੇ ਤਾਂ ਜਿਹੜਾ ਹੈਗਾ ਨਜ਼ਲਾਂ ਸੁੱਟ ਰਹੇ ਨੇ ਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤਾਂ ਜਿਹੜਾ ਜਿਹੜਾ ਬੀਜੇਪੀ ਦਾ ਤਰਜ਼ੇ ਅਮਲ ਆ ਤੁਸੀਂ ਜਿਹੜਾ ਅਗਰ ਪਹਿਲੀ ਦਫਾ ਆ ਕਿ ਜਿਹੜੇ ਸਟੇਕ ਹੋਲਡਰਸ ਨੇ ਜਿਹੜੇ ਬੈਨੀਫੀਸ਼ਰੀਜ਼ ਨੇ ਜਿਹੜੇ ਅਫੈਕਟਡ ਬੰਦੇ ਆ ਜਿਨ੍ਹਾਂ ਦੀ ਵਿਕਟਮਾਈਜ਼ੇਸ਼ਨ ਹੋਣੀ ਆ ਉਹ ਕਹਿ ਰਿਹਾ ਸਾਨੂੰ ਇਹ ਚੀਜ਼ ਨਹੀਂ ਚਾਹੀਦੀ ਤਾਂ ਕਿਉਂ ਨਹੀਂ ਬੀਜੇਪੀ ਗਵਰਨਮੈਂਟ ਇਹਨਾਂ ਜਿਹੜੇ ਕਾਨੂੰਨਾਂ ਨੂੰ ਵਿਡਰਾਅ ਕਰਦੀ ਔਰ ਸੈਕਿੰਡਲੀ ਜਿਹੜਾ ਸਰਦਾਰ ਸੁਖਦੇਵ ਸਿੰਘ ਜੀ ਨੇ ਨੁਕਤਾ ਉਠਾਇਆ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਕੁਝ ਕੀਤਾ ਜਾਂ ਆਮ ਆਦਮੀ ਪਾਰਟੀ ਨੇ ਕਾਨੂੰਨ ਲਾਗੂ ਕਰਤੇ ਸੀ ਔਰ ਪੀਪੀਸੀਸੀ ਦੇ ਪ੍ਰਧਾਨ ਸਾਹਿਬ ਦਾ ਇਹਨਾਂ ਨੇ ਹਵਾਲਾ ਦਿੱਤਾ ਉਹਨਾਂ ਦੇ ਜੱਦੀ ਹਲਕੇ ਅਬੋਹਰ ਦੇ ਵਿੱਚ ਹੀ ਸਭ ਤੋਂ ਪਹਿਲਾਂ ਇਹ ਕਾਨੂੰਨ ਲਾਗੂ ਹੋਇਆ ਉਹ 2.5 ਕਰੋੜ ਰੁਪਏ ਦੀ ਕਿਨੂਆਂ ਦੀ ਪੇਮੈਂਟ ਜਿਹੜੀ ਉਹ ਕਹਿੰਦੇ ਨਾ ਸੀ ਆਰਡੀਐਫ ਦੇਣਾ ਨਾ ਸੀ ਮਾਰਕੀਟ ਕਮੇਟੀ ਫੀਸ ਦੇਣੀ ਆ ਔਰ ਆਖਰੀ ਸੁਝਾਅ ਮੇਰਾ ਇਹ ਹੈ ਕਿ ਕਿਸਾਨਾਂ ਦਾ ਅੰਦੋਲਨ ਪੰਜਾਬ ਨੇ ਜਿਹੜਾ ਹੈਗਾ ਵਾ ਉਹਦੀ ਲਾਮਬੰਦੀ ਕੀਤੀ ਉਹਦੀ ਸ਼ੁਰੂਆਤ ਕੀਤੀ ਤਾਂ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਾਲਾਂਕਿ ਸਾਡੇ ਬਹੁਤ ਸਾਰੇ ਇਖਤਲਾਫ ਆ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਤਾਂ ਉਹਨਾਂ ਦਾ ਜਿਹੜਾ ਸੁਝਾਅ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਤੁਸੀਂ ਟ੍ਰੈਰਰੀ ਬੈਂਚਸ ਦੇ ਉੱਤੇ ਫਾਇਜ਼ ਹੋ ਤਾਂ ਤੁਹਾਨੂੰ ਹੀ ਸਵਾਲ ਪੁੱਛਣੇ ਆ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕੋਈ ਜਿਹੜੀਆਂ ਰੀਜਨਲ ਫੋਰਸਸ ਹੈਗੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਕਿਉਂ ਨਹੀਂ ਕਿਸ ਤਰ੍ਹਾਂ ਦਾ ਇੱਕ ਜੁਆਇੰਟ ਮੰਚ ਬਣਾਇਆ ਗਿਆ ਕਿ ਪ੍ਰਧਾਨ ਮੰਤਰੀ ਦੇ ਉੱਪਰ ਪ੍ਰੈਸ਼ਰ ਪਾਇਆ ਜਾਵੇ ਕਿ ਇਕੱਲੇ ਖੇਤੀ ਬਿੱਲਾਂ ਦੀ ਗੱਲ ਨਹੀਂ ਜਿਹੜਾ ਸਾਰਾ ਫੈਡਰਲ ਸਟਰਕਚਰ ਹੈ ਉਹਨੂੰ ਤੁਸੀਂ ਨਿਸ਼ਤੋ ਨਾਬੂਦ ਕਰ ਰਹੇ ਹੋ ਔਰ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਤੁਸੀਂ ਮਜਬੂਰੀ ਦੇਖੋ ਕਹਿੰਦੇ ਜੀ 6 ਮਹੀਨਿਆਂ ਲਈ ਇੱਕ ਵਾਰੀ ਡੈਫਰ ਕਰ ਦਿਓ ਜਦੋਂ ਤੁਸੀਂ ਘਰੋਂ ਹੀ 6 ਮਹੀਨਿਆਂ ਲਈ ਸੋਚ ਕੇ ਚੱਲੋਗੇ ਤੇ ਫਿਰ ਕੇਂਦਰ ਸਰਕਾਰ ਤੇ ਪਹਿਲਾਂ ਹੀ ਐਰੋਗੈਂਸ ਦੇ ਮਨਾਰ ਦੇ ਉੱਪਰ ਬੈਠੀ ਹੋਈ ਹੈ ਮਨਿੰਦਰ ਭੁੱਲਰ ਇੱਕ ਤਾਂ ਤੁਸੀਂ ਪਹਿਲਾਂ ਆਪਦੀ ਸਥਿਤੀ ਸਾਫ਼ ਕਰ ਦਿਓ ਤੁਸੀਂ ਰੀਜਨਲ ਫੋਰਸਸ ਚਾਹੁੰਦੇ ਹੋ ਕਾਹਦੇ ਚਾਹੁੰਦੇ ਹੋ
ਮੇਰਾ ਤਾਂ ਇਹ ਸੁਝਾਅ ਆ ਕਿ ਜੇ ਕੇਂਦਰ ਸਰਕਾਰ ਨਹੀਂ ਸੁਣ ਰਹੀ ਇਕੱਲੇ ਪੰਜਾਬ ਦੀ ਤਾਂ ਰੀਜਨਲ ਫੋਰਸਸ ਨੂੰ ਇਕੱਠਿਆਂ ਹੋ ਕੇ ਫੈਡਰਲ ਸਟਰਕਚਰ ਨੂੰ ਬਚਾਉਣ ਦੇ ਵਾਸਤੇ ਪ੍ਰੈਸ਼ਰ ਪੁੱਟ ਕਰਨਾ ਚਾਹੀਦਾ। ਨਹੀਂ ਉਹ ਠੀਕ ਹੈ ਮਨਜਿੰਦਰ ਭੁੱਲਰ, ਤੁਹਾਡਾ ਸੁਝਾਅ ਠੀਕ ਹੈ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਸਰ, ਤੁਸੀਂ ਆਪਦੀ ਸਥਿਤੀ ਸਾਫ਼ ਕਰ ਦਿਓ, ਤੁਸੀਂ ਰੀਜਨਲ ਫੋਰਸਸ ਚਾਹੁੰਦੇ ਹੋ ਜਾਂ ਨਹੀਂ ਹੁੰਦੇ, ਤੁਹਾਡੀ ਪਾਰਟੀ ਕਿੱਥੇ ਖੜੀ ਹੈ? ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜਾ ਫੈਡਰਲ ਸਟਰਕਚਰ ਆ ਵਿਕੇਂਦਰੀਕਰਨ ਹੈਗਾ, ਡੀਸੈਂਟਰਲਾਈਜੇਸ਼ਨ ਆਫ ਪਾਵਰ ਆ, ਜਿਹੜਾ ਜਿਹੜੀਆਂ ਤਿੰਨ ਲਿਸਟ ਨੇ ਸੰਵਿਧਾਨ ਦੇ 7ਵੇਂ ਸ਼ਡਿਊਲ 'ਚ, ਉਹ ਬਹਾਲ ਰਹਿਣੀਆਂ ਚਾਹੀਦੀਆਂ ਵਾ, ਅਸੀਂ ਉਹਦੇ ਹੱਕ 'ਚ ਹਾਂ। ਚਲੋ ਉਹਦੇ ਹੱਕ 'ਤੇ ਹੈ, ਤੁਸੀਂ ਰੀਜਨਲ ਫੋਰਸਸ ਚਾਹੁੰਦੇ ਹੋ, ਕਾਹਦੇ ਚਾਹੁੰਦੇ ਹੋ ਸਰ? ਮੇਰਾ ਤਾਂ ਸਵਾਲ ਫਿਰ ਹੋਈ ਹੈ, ਤੁਸੀਂ ਆਪ ਹੀ ਖੜਾ ਕੀਤਾ ਸਰ ਸਵਾਲ। ਮੈਂ ਇਹ ਚਾਹੁੰਦਾ ਹਾਂ ਕਿ ਜਿਹੜਾ ਫੈਡਰਲ ਸਟਰਕਚਰ ਆ ਕਾਂਸਟੀਟਿਊਸ਼ਨ ਦਾ, ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹ ਜਿਉਂਦਾ ਰਹਿਣਾ ਚਾਹੀਦਾ ਇਸ ਮੁਲਕ ਦੇ ਵਿੱਚ। ਚਲੋ ਤੁਹਾਡੀ ਮਰਜ਼ੀ ਹੈ, ਤੁਸੀਂ ਸੰਵਿਧਾਨ ਦੇ ਮੁਤਾਬਕ ਜਵਾਬ ਤਾਂ ਦਿੱਤਾ ਨਹੀਂ ਵੈਸੇ। ਹਾਂ ਬੋਲੋ ਸੁਨੇ ਸਰ ਰੋਪੜ। ਨਹੀਂ ਮੈਂ ਤਾਂ ਇੱਕੋ ਛੋਟਾ ਜਿਹਾ ਸਵਾਲ ਕਰਨਾ ਹੈ, ਅੱਜ ਭੁੱਲਰ ਸਾਹਿਬ ਨੇ ਜਿਹੜੀ ਹੈਗੀ ਆਮ ਆਦਮੀ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਫੈਡਰਲ ਸਟਰਕਚਰ ਜਿਹੜਾ ਹੈਗਾ ਮਜ਼ਬੂਤ ਹੋਣਾ ਚਾਹੀਦਾ, ਬਚਣਾ ਚਾਹੀਦਾ, ਪਰ ਅਕਾਲੀ ਦਲ ਕੋਲ ਵੀ ਜਵਾਬ ਹੈ ਨੀ, ਬੋਲੋ ਜੀ। ਸੱਤਰ ਸਰ ਫੈਡਰਲ ਸਟਰਕਚਰ ਦਾ ਬਹੁਤ ਵੱਡਾ ਮੁੱਦਾ ਹੈ, ਪਹਿਲਾਂ ਜਿਹੜੀ ਅਦਾਇਗੀ ਦੀ ਗੱਲ ਹੈ, ਆਪਣਾ ਸਰਦਾਰ ਸੁਖਦੇਵ ਸਿੰਘ ਰੋਪੜ ਸਾਹਿਬ ਕਹਿੰਦੇ ਕਿ ਜੀ ਕਹਿਣ ਨੂੰ ਕੀ ਲੱਗਦਾ। ਮੈਂ ਤਾਂ ਸਰ ਚਿੱਠੀਆਂ ਨੇ ਨਾ, ਤੁਸੀਂ ਜੋ ਚਿੱਠੀਆਂ ਲਿਖੀਆਂ, ਤੁਹਾਡੀ ਇੱਕ ਵੀ ਚਿੱਠੀ ਨੇ ਪੰਜਾਬ ਦੇ APMC ਐਕਟ ਦੀ ਵਕਾਲਤ ਕੀਤੀ? ਤੁਹਾਡੀ ਇੱਕ ਵੀ ਚਿੱਠੀ ਨੇ ਇਹ ਦੱਸਿਆ ਕਿ 2013 ਤੋਂ ਪੰਜਾਬ ਦੇ ਵਿੱਚ ਆਪਸ਼ਨ ਹੈ ਕਿ ਚਾਹੇ ਆੜ੍ਹਤੀ ਤੋਂ ਪੇਮੈਂਟ ਕਰਾ ਲਓ ਚਾਹੇ ਡਾਇਰੈਕਟ ਲੈ ਲਓ, ਸਿਰਫ ਦੋ ਕਿਸਾਨਾਂ ਨੇ ਲਈ ਅੱਜ ਤੱਕ। ਸੋ ਤੁਹਾਡੀ ਜਿਹੜੀ ਵਿਨੀ ਮਹਾਜਨ ਚੀਫ ਸੈਕਟਰੀ ਹੈ, ਉਹਨੇ ਚੀਫ ਸੈਕਟਰੀਆਂ ਦੀ ਮੀਟਿੰਗ ਦੇ ਵਿੱਚ ਇਹ ਕਾਨੂੰਨ ਦੀ ਤਾਰੀਫ ਕੀਤੀ। ਸੋ ਇਹ ਸਾਰਾ ਕੁਝ ਔਨ ਰਿਕਾਰਡ ਹੈ। ਮੈਂ ਇਹ ਗੱਲ ਕਹੂੰਗਾ ਕਿ ਪੰਜਾਬ ਸਰਕਾਰ ਪੰਜਾਬ ਦੀ ਵਕੀਲ ਬਣੇ, ਉੱਥੇ ਪੰਜਾਬ ਦਾ ਪੱਖ ਰੱਖੇ, ਅੜੇ ਡਾਕੀਆ ਬਣ ਕੇ ਕੇਂਦਰ ਦੇ ਸੁਝਾਅ ਲਿਆ ਕੇ ਪੰਜਾਬ ਨੂੰ ਨਾ ਦੇਵੇ, ਪੰਜਾਬ ਦੀ ਗੱਲ ਕਰੇ। ਤੁਸੀਂ ਕਹਿਤੀ ਨਾ ਦੀ ਗੱਲ, ਤੁਸੀਂ ਮੈਨੂੰ ਦੱਸੋ ਫੈਡਰਲ ਸਟਰਕਚਰ 'ਤੇ ਹੁਣ ਅਕਾਲੀ ਦਲ ਦਾ ਸਟੈਂਡ ਕੀ ਹੈ? ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਤੋਂ ਹੀ ਸਟੇਟ ਦੇ ਅਧਿਕਾਰਾਂ ਦੀ ਪ੍ਰੋੜਤਾ ਕਰਦਾ ਰਿਹਾ ਔਰ ਸਟੇਟ ਦੇ ਅਧਿਕਾਰਾਂ ਦੀ ਲੜਾਈ ਲੜਦਾ ਰਿਹਾ ਔਰ ਫੈਡਰਲ ਸਟਰਕਚਰ ਦੇ ਸਭ ਤੋਂ ਵੱਡਾ ਮਦਈ ਸ਼੍ਰੋਮਣੀ ਅਕਾਲੀ ਦਲ ਸਾਹਿਬ। ਆਰਟੀਕਲ 370 'ਤੇ ਜੋ ਅਕਾਲੀ ਦਲ ਨੇ ਕੀਤਾ, ਕੀ ਅੱਜ ਮਾਫ਼ੀ ਮੰਗਣਾ ਚਾਹੁੰਦਾ ਅਕਾਲੀ ਦਲ? ਆਰਟੀਕਲ 370 ਦੀ ਜਿਹੜੀ ਗੱਲ ਹੈ ਨਾ KP ਜੀ, ਉਹ ਤੁਸੀਂ ਸਾਡਾ ਅਨੰਦਪੁਰ ਮਤਾ ਚੱਕ ਲਓਗੇ ਨਾ, ਜਿਹੜਾ ਬੰਦਾ ਅਨੰਦਪੁਰ ਮਤਾ ਭਰ ਲੂਗਾ ਤਾਂ ਉਹਨੂੰ ਇਸ ਚੀਜ਼ 'ਚ ਕੋਈ ਸੰਕੋਚ ਨਹੀਂ ਰਹੂਗਾ। ਸੱਤਾ ਤੋਂ ਬਾਹਰ ਆ ਕੇ ਤੁਸੀਂ ਉਦੋਂ ਮਤਾ ਚੱਕ ਲੈਣੇ ਹੋ, ਅਨੰਦਪੁਰ ਮਤੇ ਦੇ ਵਿੱਚ ਕੋਈ ਸੰਕੋਚ ਨਹੀਂ ਰਹੂਗਾ ਕਿ ਅਕਾਲੀ ਦਲ ਦਾ ਸਟੈਂਡ 370 'ਤੇ ਸਹੀ। ਤੁਸੀਂ ਅਨੰਦਪੁਰ ਮਤੇ ਦੇ ਮੁਤਾਬਕ ਮੈਨੂੰ ਇੱਕ ਚੀਜ਼ ਦੱਸ ਦਿਓ ਜਿਹੜੀ ਸੈਂਟਰ ਤੋਂ ਲੈ ਕੇ ਆਏ ਹੋ ਤੁਸੀਂ ਪੰਜਾਬ ਦੇ। KP ਜੀ, ਲੜਾਈ ਲੜਦੇ ਰਹੇ ਹਾਂ, ਕਿੰਨੀ ਕੁ ਦੇਰ ਲੜਦੇ ਰਹੇ ਹਾਂ? ਇੱਕ ਚੀਜ਼ ਨਾ ਦੋ, ਲੜਾਈ ਲੜਦੇ ਰਹੇ ਹਾਂ, ਲੜਾਈ ਅੱਜ ਵੀ ਜਾਰੀ ਹੈ। ਚਲੋ ਇੱਕ ਛੋਟਾ ਬ੍ਰੇਕ ਲਵਾਂਗੇ, ਲੜਾਈ ਜਾ ਰਹੀ ਹੈ ਪਰ ਕਿਸਾਨਾਂ ਦੀ ਲੜਾਈ ਕਿਸ ਦੇ ਨਾਲ ਹੈ? ਕਿਸਾਨਾਂ ਦੀ ਲੜਾਈ ਸਿਆਸੀ ਧਿਰਾਂ ਦੇ ਨਾਲ ਹੈ, ਅਤੇ ਸਿਆਸੀ ਧਿਰਾਂ ਕਿੱਥੇ ਖੇਡਦੀਆਂ ਪਈਆਂ, ਕੀ ਕਰਦੀਆਂ ਪਈਆਂ, ਸਾਰੇ ਸਵਾਲ ਸਿਆਸੀ ਧਿਰਾਂ ਨੂੰ ਕਰ ਰਹੇ ਹਾਂ ਅਸੀਂ, ਅਤੇ ਵਾਪਸ ਆ ਕੇ ਫਿਰ ਕਰਾਂਗੇ ਆਖਰੀ ਹਿੱਸੇ ਵਿੱਚ। ਕਿਹੜੀ ਸਿਆਸੀ ਧਿਰ ਨੂੰ ਇਸ ਵੇਲੇ ਕਿਸਾਨਾਂ ਦੀ ਅਸਲ 'ਚ ਫਿਕਰ ਹੈ? ਹਰਜੀਤ ਭੁੱਲਰ ਸਾਹਿਬ, ਸਰ ਤੁਸੀਂ ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਦੀ ਸਾਂਝੀਵਾਲਤਾ ਲਈ ਅੱਜ ਵੀ ਮਦਈ ਹੈਗੇ ਹੋ ਜਾਂ ਅਕਾਲੀ ਦਲ ਨਾਲ ਸਾਂਝ ਟੁੱਟ ਗਈ ਹੈ ਅਤੇ ਉਹ ਮੁੱਦਾ ਵੀ ਖਤਮ ਹੋ ਗਿਆ ਹੁਣ, ਕਿਉਂਕਿ ਕਿਸਾਨ ਅਤੇ ਆੜ੍ਹਤੀ ਦੇ ਵਿਚਾਲੇ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਟਕਰਾਅ ਦੀ ਸਾਜਿਸ਼ ਕਰਾ ਰਹੇ ਹੋ ਤੁਸੀਂ? ਭੁੱਲਰ ਸਾਹਿਬ, ਨਹੀਂ ਦੇਖੋ ਇਸ ਤਰ੍ਹਾਂ ਹੈਗਾ ਕਿ ਪੰਜਾਬ ਦੇ ਵਿੱਚ ਸ਼ਾਂਤੀ ਵਾਸਤੇ ਹਮੇਸ਼ਾ ਹੀ BJP ਅੱਗੇ ਹੋ ਕੇ ਰਹੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਡਾ ਇੰਨਾ ਲੰਬਾ ਸਮਝੌਤਾ ਰਿਹਾ ਹੈ, ਆਪਸ ਹੀ ਰਲ ਕੇ ਰਹੇ ਹਾਂ, ਔਰ ਇਹਦੇ ਵਿੱਚ ਇੱਕ ਸਦਭਾਵਨਾ ਜਿਹੜੀ ਆ ਰਹਿਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਅਸੀਂ ਕਦੀ ਕਦੀ ਕਿਹੜੀ ਸਰਕਾਰ ਚਾਹੇਗੀ ਵੀ ਇੱਥੇ ਦੰਗਾ ਫਸਾਦ ਹੋਏ ਜਾਂ ਆਪਸ ਵਿੱਚ ਕੋਈ ਮਨਮੁਟਾਵ ਹੋਣ ਆਪਸ ਵਿੱਚ? ਅਸੀਂ ਸੰਘ ਵੱਲੋਂ ਵੀ ਮੈਂ ਕਹਿਣਾ ਚਾਹੂੰਗਾ ਉਹਨਾਂ ਦੇ ਬਿਹਾਫ ਦੇ ਉੱਤੇ ਵੀ ਅਤੇ BJP ਦੇ ਵੀ ਬਿਲਕੁਲ ਸ਼ਾਂਤਮਈ ਮਾਹੌਲ ਚਾਹੁੰਦੇ ਹਾਂ। ਅਸੀਂ ਉਹ ਚੀਜ਼ ਨਹੀਂ ਚਾਹੁੰਦੇ ਜਿਸ ਤਰ੍ਹਾਂ ਇੱਥੋਂ ਦੇ ਲੋਕ ਉੱਜੜ ਕੇ ਜਿਹੜੇ ਹੈਗੇ ਆ ਬਾਹਰ ਗਏ, ਬਾਹਰ ਜਾ ਕੇ ਵਸੇ ਜਾਂ ਬਾਹਰੋਂ ਉੱਜੜ ਕੇ ਇੱਥੇ ਲੋਕ ਆਏ, ਉਹ ਜਿਹਾ ਮਾਹੌਲ ਦੁਬਾਰਾ ਕ੍ਰੀਏਟ ਨਹੀਂ ਹੋਣਾ ਚਾਹੀਦਾ। ਭੁੱਲਰ ਸਾਹਿਬ, ਤੁਸੀਂ DBT ਲਾਗੂ ਕਰਨੀ ਨਾ, ਕਰ ਲਿਓ ਤੁਸੀਂ, ਫੋਰ ਦਾ ਟਾਈਮਿੰਗ ਹੈ, ਤੁਸੀਂ ਕਿਸਾਨਾਂ ਨੂੰ ਰਾਹਤ ਦੇ ਦਿਓ, ਆੜ੍ਹਤੀਆਂ ਨੂੰ ਰਾਹਤ ਦੇ ਦਿਓ। ਤੁਸੀਂ ਤਾਂ ਕੈਪਟਨ ਸਾਹਿਬ ਨੇ ਟੀਮ ਭੇਜੀ ਸੀ ਬਿਰੰਗ ਵਾਪਸ ਪਰਤਾ ਤੀ, ਤੁਸੀਂ ਮੰਨ ਲਓ ਨਾ ਗੱਲ, ਜੇ ਪੰਜਾਬ ਦੇ ਲਈ ਤੁਸੀਂ ਇੰਨੇ ਸੋਚ ਰਹੇ ਹੋ, ਤੁਸੀਂ ਸਟੇਟਮੈਂਟ ਦਿੰਦੇ ਹੋ 15 ਸੂਬੇ ਲਾਗੂ ਕਰ ਰਹੇ ਹੋ, ਤੁਹਾਨੂੰ ਕੀ ਤਕਲੀਫ ਹੈ? ਹਰ ਮੁੱਦੇ 'ਤੇ ਪੰਜਾਬ ਨੂੰ ਕੋਈ ਤਕਲੀਫ ਹੈ? ਭੁੱਲਰ ਸਾਹਿਬ, ਇਹ ਆਰਗੂਮੈਂਟ ਨਹੀਂ ਨਾ ਹੈਗਾ, ਇਸ ਵਕਤ ਸਾਨੂੰ ਮੌਕਾ ਸੰਭਾਲਣ ਦੀ ਜ਼ਰੂਰਤ ਹੈਗੀ ਹੈ। ਭੁੱਲਰ ਸਾਹਿਬ, ਮੈਂ ਤਾਂ ਪਹਿਲਾਂ ਇੱਕੋ ਗੱਲ ਕਹੀ ਹੈ ਕਿ ਕੈਪਟਨ ਸਾਹਿਬ ਨੂੰ ਅੱਗੇ ਹੋ ਕੇ ਸਾਰੀਆਂ ਸਰਬ ਪਾਰਟੀਆਂ 'ਚ BJP ਦੀ ਜਿਹੜੀ ਲੀਡਰਸ਼ਿਪ ਹੈਗੀ ਉਹਨੂੰ ਨਾਲ ਲੈਣ ਪੰਜਾਬ ਤੋਂ, ਔਰ ਸਾਰਿਆਂ ਨੂੰ ਇਕੱਠੇ ਕਰਕੇ ਉੱਥੇ ਪਹੁੰਚ ਕਰਨ, ਆਪਣਾ ਸੰਦਰ ਤੇ ਗੱਲ ਕਰਨ। ਭੁੱਲਰ ਸਾਹਿਬ, ਪੰਜਾਬ BJP ਤੁਰੂਗੀ ਨਾਲ ਕੈਪਟਨ ਅਮਰਿੰਦਰ ਦੇ? ਦੇਖੋ ਸੱਦਣ ਤੇ ਸਹੀ। ਹਾਂ ਅੱਛਾ, ਸੱਦਣਗੇ। ਰੋਪੜ ਸਾਹਿਬ ਸੱਦ ਰਹੇ ਹੋ? ਉਹ ਕਹਿੰਦੇ ਸੱਦੋ ਤਾਂ ਸਹੀ। ਦੋ ਵਾਰ ਮੀਟਿੰਗ, ਆਲ ਪਾਰਟੀ ਮੀਟਿੰਗ ਸੱਦ ਰਹੀ ਹੈ, ਆਏ ਨਹੀਂ ਦੋਨਾਂ 'ਚ।
ਬੀਜੇਪੀ ਨੂੰ ਸੱਦਿਆ ਸੀ ਸਰ ਕਿੱਥੇ ਚਿੱਠੀ ਪਾਈ ਸੀ ਬੀਜੇਪੀ ਨੂੰ ਨਹੀਂ ਬੁਲਾਇਆ ਗਿਆ ਨਹੀਂ ਬੁਲਾਇਆ ਗਿਆ ਬੀਜੇਪੀ ਨੂੰ ਬੀਜੇਪੀ ਨੂੰ ਨਹੀਂ ਬੁਲਾਇਆ ਗਿਆ ਉਹਦੇ ਕੋਈ ਮਰੇ ਮੁਕਰੇ ਦਾ ਲਾਜ ਆ ਭਰਾ ਇਹ ਸਾਰੀਆਂ ਪਾਰਟੀਆਂ ਨੂੰ ਸੱਦਿਆ ਗਿਆ ਔਰ ਬੀਜੇਪੀ ਨੂੰ ਵੀ ਬਕਾਇਦਾ ਸੱਦਿਆ ਗਿਆ ਔਰ ਮੈਂ ਮਿੱਤਲ ਸਾਹਿਬ ਦਾ ਬਿਆਨ ਭੁੱਲਰ ਸਾਹਿਬ ਨੂੰ ਸੁਣਾ ਦਿੰਦਾ ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਜਾਣਾ ਉਹਦੇ ਵਿੱਚ ਅੱਛਾ ਹੁਣ ਸੱਦ ਲਓ ਦੁਬਾਰਾ ਕੀ ਪਤਾ ਆ ਜਾਣ ਹੁਣ ਮੂਡ ਬਦਲ ਗਿਆ ਹੋਵੇ ਚਲੋ ਦੇਖੋ ਆਲ ਪਾਰਟੀ ਮੀਟਿੰਗ ਫਿਰ ਵੀ ਸੱਦੀ ਜਾ ਸਕਦੀ ਹੈ ਫਿਰ ਵੀ ਸੱਦ ਲਵਾਂਗੇ ਕੋਈ ਰੱਟਾ ਨਹੀਂ ਇਸ ਗੱਲ ਤੇ ਕੈਪਟਨ ਸਾਹਿਬ ਵਫਦ ਦੀ ਅਗਵਾਈ ਕਰਨਗੇ ਪ੍ਰਧਾਨ ਮੰਤਰੀ ਨੂੰ ਮਿਲਣ ਜਾਣਗੇ ਜਾਂ ਨਹੀਂ ਰੋਪੜ ਸਾਹਿਬ ਫਿਰ ਸਵਾਲ ਤੁਹਾਡੇ ਤੇ ਉਹੀ ਆ ਗਿਆ ਜੇ ਜੇ ਪ੍ਰਧਾਨ ਮੰਤਰੀ ਸਾਹਿਬ ਟਾਈਮ ਦੇਣਗੇ ਜ਼ਰੂਰ ਅਗਵਾਈ ਕਰਨਗੇ ਸਰ ਤੁਸੀਂ ਟਾਈਮ ਮੰਗਿਆ ਕਦੋਂ ਹੈ ਸਰ ਮੈਂ ਵਾਰ ਵਾਰ ਤੁਹਾਨੂੰ ਇਹ ਸਵਾਲ ਕਰ ਰਿਹਾ ਟਾਈਮ ਮੰਗਿਆ ਕਦੋਂ ਪ੍ਰਧਾਨ ਮੰਤਰੀ ਤੋਂ ਮੰਗਿਆ ਨਹੀਂ ਇਹ ਵੀ ਮੈਨੂੰ ਮੈਂ ਤੁਹਾਡੇ ਇਹ ਸਵਾਲ ਦੀ ਉਡੀਕ ਕਰ ਰਿਹਾ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਟਾਈਮ ਮੰਗਿਆ ਗਿਆ ਸੀਐਮ ਸਾਹਿਬ ਵੱਲੋਂ ਮੰਗਿਆ ਗਿਆ ਨਹੀਂ ਦਿੱਤਾ ਗਿਆ ਸਰ ਤਰੀਕ ਦੱਸ ਸੀਐਮ ਸਾਹਿਬ ਇੰਨੀ ਵਾਰੀ ਜਾ ਕੇ ਮਿਲ ਕੇ ਆਇਆ 19 ਵਾਰ ਤੇ ਬਾਦਲ ਸਾਹਿਬ ਨਹੀਂ ਮਿਲੇ ਸੀਗੇ ਜਿੰਨੀ ਵਾਰੀ ਸੀਐਮ ਸਾਹਿਬ ਦਾ ਰਿਹਾ ਤਰੀਕ ਦੱਸ ਸਕਦੇ ਹੋ ਜਦੋਂ ਕੋਈ ਚਿੱਠੀ ਦੱਸ ਸਕਦੇ ਹੋ ਕੋਈ ਹਵਾਲਾ ਦੇ ਸਕਦੇ ਹੋ ਕੋਈ ਫੋਨ ਕਾਲ ਕੋਈ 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 ਗੱਲ ਹੋਈ ਹੋਵੇ ਇੱਕ ਮਿੰਟ ਆ ਰਿਹਾ ਮਨਜਿੰਦਰ ਬੋਲੋ ਮੈਂ ਕਹਿਣਾ ਜਦੋਂ ਤੁਹਾਨੂੰ ਲੋੜ ਪਈ ਸਾਰਾ ਕੁਝ ਜਨਤਕ ਵੀ ਕਰਾਂਗੇ ਪਹਿਲਾਂ ਵੀ ਕਰਦੇ ਰਿਹਾ ਚੀਜ਼ਾਂ ਜਨਤਕ ਹੋ ਜਾਣਗੀਆਂ ਕਿਹੜੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਸੱਚ ਬੋਲਦੇ ਪਏ ਦਾ ਮਤਲਬ ਕਾਂਗਰਸ ਸੱਚ ਬੋਲਦੀ ਪਈ ਹੈ ਸੁਦੇਸ਼ ਰੋਪੜ ਨਹੀਂ ਜਨਤਕ ਕਰਦਾਂਗੇ ਤੁਹਾਨੂੰ ਕਹੀ ਜਾਂਦਾ ਜਨਤਕ ਇੱਕ ਚੀਜ਼ਾਂ ਲੇਟ ਕਿਉਂ ਕਰਦੇ ਆਪਾਂ ਜਨਤਕ ਪਤਾ ਲੱਗਣਾ ਚਾਹੀਦਾ ਪ੍ਰਧਾਨ ਮੰਤਰੀ ਕਿਉਂ ਨਹੀਂ ਗੱਲ ਸੁਣਦੇ ਪਏ ਉਹ ਤੁਸੀਂ ਕਹਿੰਦੇ ਕਿਸਾਨਾਂ ਦੀ ਗੱਲ ਨਹੀਂ ਸੁਣਦੇ ਪਏ ਹੁਣ ਤੁਸੀਂ ਕਹਿੰਦੇ ਸਾਡੀ ਗੱਲ ਵੀ ਨਹੀਂ ਸੁਣਦੇ ਪਏ ਸਰ ਉਹ ਸੁਣਦੇ ਕਹਿੰਦੀ ਆ ਫਿਰ ਮੈਂ ਕਹਿਣਾ ਅਸੀਂ ਸਾਨੂੰ ਜੇ ਸਾਡੀ ਸੁਣਦੇ ਹੁੰਦੇ ਸਾਨੂੰ ਚਾਰ ਚਾਰ ਵਜ਼ੀਰ ਭੇਜਣੇ ਪੈਂਦੇ ਸਾਡੀ ਸੁਣ ਕਿੱਥੇ ਰਹੇ ਨੇ ਉਹ ਚਲੋ ਠੀਕ ਹਾਂ ਹਰਜੀਤ ਬੋਲੋ ਮਨਮਰਜ਼ੀ ਕਰ ਰਹੇ ਨੇ ਠੀਕ ਗੱਲ ਇਹ ਹੈ ਗੱਲ ਇਹ ਹੈ ਕਿ ਜਦੋਂ ਉੱਥੇ ਕੋਈ ਮੀਟਿੰਗ ਬੁਲਾਈ ਜਾਂਦੀ ਹੈ ਕੈਪਟਨ ਸਾਹਿਬ ਡਿਊਟੀ ਲਾ ਦਿੰਦੇ ਮਨਪ੍ਰੀਤ ਬਾਦਲ ਦੀ ਤੇ ਮਨਪ੍ਰੀਤ ਬਾਦਲ ਲੈ ਕੇ ਸੈਕਟਰੀ ਦੀ ਲਾ ਦਿੰਦੇ ਆ ਤੁਸੀਂ ਜਦੋਂ ਕਈ ਇਹ ਮੁੱਦੇ ਨੇ ਉੱਤੇ ਗੱਲ ਕਰਨੀ ਜਿੱਥੇ ਚੀਫ ਮਿਨਿਸਟਰ ਨੂੰ ਜਾਣਾ ਚਾਹੀਦਾ ਪੁਲਿਸ ਸਾਹਿਬ ਮੀਟਿੰਗ ਦੀ ਗੱਲ ਵੱਖਰੀ ਹੈ ਸਰ ਮੰਤਰੀ ਸੈਕਟਰੀ ਜੇ ਕਿਹੜੀ ਗੱਲ ਕਰਦਾ ਮੀਟਿੰਗ ਦੀ ਗੱਲ ਵੱਖਰੀ ਹੈ ਸਰ ਮੈਂ 1 ਟੂ 1 ਦੀ ਗੱਲ ਕਰਦਾ ਪਿਆ ਸਰ ਮੀਟਿੰਗ ਦੀ ਗੱਲ ਕਰਦਾ ਪਿਆ ਸੂਬੇ ਦੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੁਸੀਂ ਟਾਈਮ ਲੋ ਲੈ ਕੇ ਭੇਜੋ ਵੀ ਸਾਨੂੰ ਟਾਈਮ ਚਾਹੀਦਾ ਹੈਗਾ ਅਸੀਂ ਮਿਲਣਾ ਚਾਹੁੰਦੇ ਆ ਇਹ ਕਿਹਦੇ ਟਾਈਮ ਮੰਗਿਆ ਸੀਗਾ ਇਹ ਕਿਹਦੇ ਟਾਈਮ ਮੰਗਿਆ ਟਾਈਮ ਮਿਲਿਆ ਨਹੀਂ ਪੁਲਰ ਸਾਹਿਬ ਇਹ ਦਿਖਾਉਣ ਕਦੋਂ ਟਾਈਮ ਮੰਗਿਆ ਸੀਗਾ ਕੈਪਟਨ ਸਾਹਿਬ 10 ਵਾਰੀ 50 ਵਾਰੀ ਜਾ ਕੇ ਮਿਲ ਕੇ ਆਏ ਨੇ ਔਰ ਆਪਣੀ ਫੋਟੋ ਲਾਉਂਦੇ ਨੇ ਗੁਲਦਸਤਾ ਫੜਾਉਂਦੇ ਆਇਆ ਦੀ ਉਹਨਾਂ ਦੀ ਵੈਬਸਾਈਟ ਤੁਸੀਂ ਚੈੱਕ ਕਰ ਲਓ ਤੁਸੀਂ ਕਿ ਪਿਛਲੇ 6 ਸਾਲਾਂ ਵਿੱਚ ਕਿੰਨੀ ਵਾਰੀ ਜਾ ਕੇ ਮਿਲ ਕੇ ਆਏ ਜਾ ਕੇ ਦੇਖਾ ਜਨਤਾ ਕਰ ਦਿਆ ਪੁਲਰ ਸਾਹਿਬ ਟਾਈਮ ਦਬਾ ਦੇਣਗੇ ਇੱਕ ਮਿੰਟ ਰੋਪੜ ਸਾਹਿਬ ਇੱਕ ਮਿੰਟ ਹਾਂ ਬੋਲੋ ਜੀ ਅਖਲੇਸ਼ ਸਾਹਿਬ ਮੈਂ ਰੋਪੜ ਸਾਹਿਬ ਨੂੰ ਇੱਕ ਗੱਲ ਪੁੱਛਣੀ ਹੈ ਕਿ ਚਲੋ ਪ੍ਰਧਾਨ ਮੰਤਰੀ ਦਾ ਤੁਸੀਂ ਕਹਿੰਦੇ ਹੋ ਸਾਨੂੰ ਤਾਂ ਇਹ ਵੀ ਨਹੀਂ ਪਤਾ ਚਿੱਠੀ ਲਿਖੀ ਹੈ ਨਹੀਂ ਲਿਖੀ ਟਾਈਮ ਮਿਲਿਆ ਨਹੀਂ ਮਿਲਿਆ ਪ੍ਰਧਾਨ ਮੰਤਰੀ ਤੋਂ ਬਾਅਦ ਦੂਜਾ ਪਾਵਰਫੁਲ ਬੰਦਾ ਅਮਿਤ ਸ਼ਾਹ ਹੈ ਜਿਹਨੂੰ ਤੁਹਾਡੇ ਮੁੱਖ ਮੰਤਰੀ ਮਿਲਣ ਜਾਂਦੇ ਨੇ ਔਰ ਬਾਹਰ ਆ ਕੇ ਕੀ ਕਹਿੰਦੇ ਨੇ ਕਿ ਮੈਂ ਅੱਜ ਕਿਸਾਨੀ ਮਸਲੇ 'ਤੇ ਕੋਈ ਗੱਲ ਨਹੀਂ ਕੀਤੀ ਉਹ ਕਿਸਾਨ ਜਥੇਬੰਦੀਆਂ ਕਰ ਲੈਣਗੀਆਂ ਮੈਂ ਉਰੇ ਇਹ ਕਹਿ ਰਿਹਾ ਵੀ ਮੈਂ ਬਾਰਡਰ ਸਟੇਟ ਦਾ ਮੁੱਖ ਮੰਤਰੀ ਹਾਂ ਅਤੇ ਉਰੇ ਇੰਟਰਨਲ ਸਿਕਿਉਰਿਟੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ ਕਿਸਾਨਾਂ ਤੋਂ ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਆਪਣਾ ਰੋਪੜ ਸਾਹਿਬ ਕਿ ਮੁੱਖ ਮੰਤਰੀ ਪੰਜਾਬ ਦੇ ਹੋਣ ਮੇਨ ਉਰੇ ਐਗਰੀਕਲਚਰ ਹੈ ਅਮਿਤ ਸ਼ਾਹ ਨੂੰ ਮਿਲਣ ਜਾਣ ਅਤੇ ਖੇਤੀਬਾੜੀ ਦੇ ਕੋਈ ਗੱਲ ਨਾ ਕਰਕੇ ਆਉਣ ਇਸ ਗੱਲ ਦਾ ਕੋਈ ਜਵਾਬ ਦੇ ਸਕਦੇ ਹੋ ਤੁਸੀਂ ਹਾਂਜੀ ਰੋਪੜ ਸਾਹਿਬ ਦੇ ਸਕਦੇ ਆ ਦੇਖੋ ਗੱਲ ਇਹ ਹੈ ਹੁਣ ਕਲੇਰ ਸਾਹਿਬ ਨੂੰ ਇਹ ਕਹਿਣ ਚ ਕੀ ਹਰਜਾ ਕਲੇਰ ਸਾਹਿਬ ਤਾਂ ਉਹ ਵੀ ਗੱਲ ਕਹਿੰਦੇ ਆ ਵੀ ਅਸੀਂ ਤਾਂ ਜੀ ਸਾਡੀ ਸ਼ਰਤ ਸੀਗੀ ਵੀ ਜਿੱਦੇ ਕੈਬਨਿਟ ਚ ਪਾਸ ਹੋਇਆ ਬਿੱਲ ਵੀ ਅੱਜ ਉਂਗੀ ਐਵੇਂ ਮਿੱਟੀ ਦੇ ਉਹ ਕਰ ਲੈਂਦੇ ਆ ਆਰਡੀਨੈਂਸ ਇਸ਼ੂ ਕਰ ਦਿੰਦੇ ਆ ਜਦੋਂ ਪੱਕੇ ਪੜਾਵਾਂਗੇ ਉਦੋਂ ਅਸੀਂ ਤੁਹਾਨੂੰ ਤੁਹਾਡੀ ਗੱਲ ਮੰਨ ਲਾਂਗੇ ਫਿਰ ਚਿੱਠੀ ਲੈ ਕੇ ਫਿਰੀ ਗਏ ਵੀ ਆ ਦੇਖੋ ਅਮਿਤ ਸ਼ਾਹ ਦੀ ਮੀਟਿੰਗ ਦਾ ਸਵਾਲ ਕਰ ਰਹੇ ਹਾਂ ਸਰ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਟਾਈਮ ਨਹੀਂ ਮਿਲਿਆ ਉਹ ਤਾਂ ਟਾਈਮ ਮਿਲਿਆ ਸੀ ਅਮਿਤ ਸ਼ਾਹ ਡਿਸਾਈਡ ਵੀ ਕਰਾ ਸਕਦਾ ਤੁਸੀਂ ਕਿਉਂ ਨਹੀਂ ਗੱਲ ਕੀਤੀ ਖੇਤੀ ਦੀ ਉਦੋਂ ਹਾਂਜੀ ਬੋਲੋ ਰੁਕੋ ਸਾਡੀ ਗੱਲ ਮੰਨੋ ਬਾਕੀ ਗੱਲਾਂ ਛੱਡੋ ਇਸ ਕਰਕੇ ਜਿਹੜੀ ਅਮਿਤ ਸ਼ਾਹ ਨਾਲ ਮੀਟਿੰਗ ਸੀਗੀ ਉਹ ਜਦੋਂ ਇੰਟਰਨਲ ਸਿਕਿਉਰਿਟੀ ਦੀ ਮੀਟਿੰਗ ਸੀ ਉਹ ਇੰਟਰਨਲ ਸਿਕਿਉਰਿਟੀ ਦੀ ਸੀ ਔਰ ਸ਼ਾਇਦ ਕਲੇਰ ਸਾਹਿਬ ਨੂੰ ਇੰਨੀ ਜਾਣਕਾਰੀ ਨਹੀਂ ਹੈ ਜਦੋਂ ਕੋਈ ਹੋਮ ਮਿਨਿਸਟਰ ਦੇ ਉਹਦੇ ਵਿੱਚ ਚੱਲਦੀ ਆ ਔਰ ਉਹ ਵੀ ਸੀਐਮ ਨੇ ਉਹਨੂੰ ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਜਿਹੜੀ ਇਹ ਗੱਲ ਕਹਿੰਦੇ ਇਹ ਨਹੀਂ ਸੀ ਕਹੀ ਬਾਹਰ ਆ ਕੇ ਠੀਕ ਆਪ ਕਹੇ ਮੈਂ ਚਲੋ ਤੁਸੀਂ ਐਜੀਟੇਸ਼ਨ ਕਰਕੇ ਰੋਪੜ ਸਾਹਿਬ ਤੁਸੀਂ ਜਿਆਦਾ ਆਰਗੂਮੈਂਟ ਦਿੱਤਾ ਕਲੇਰ ਸਾਹਿਬ ਨੇ ਆਰਗੂਮੈਂਟ ਦਿੱਤਾ ਸਰ ਅਸੀਂ ਉੱਥੇ ਸੀ ਸਰ ਮੀਟਿੰਗ ਤੋਂ ਬਾਅਦ ਅਸੀਂ ਮਿਲੇ ਉਹਨਾਂ ਨੂੰ ਹਾਂ ਬੋਲੋ ਮਨਜਿੰਦਰ ਭੁੱਲਰ ਲਾਸਟ ਕਮੈਂਟ ਸਰ ਪਲੀਜ਼ ਦੇਖੋ ਇਸ ਗੱਲ 'ਚ ਤਾਂ ਕੋਈ ਦੋ ਰਾਏ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਹੈਜ਼ ਬੀਨ ਪ੍ਰੂਵਡ ਐਨ ਇਨਕੰਪੀਟੈਂਟ ਐਡਮਿਨਿਸਟ੍ਰੇਟਰ ਜਿਹੜੀਆਂ ਉਮੀਦਾਂ ਦੇ ਨਾਲ ਲੋਕਾਂ ਨੇ 2002 ਵਾਲਾ ਜਲਵਾ ਦੇਖ ਕੇ ਚੁਣਿਆ ਸੀ ਹਰ ਮੁਹਾਜ਼ ਤੇ ਬੁਰੀ ਤਰ੍ਹਾਂ ਫੇਲ ਹੋਏ ਆ ਚਾਹੇ ਉਹ ਲੰਬਾ ਚੌੜਾ ਮੈਨੀਫੈਸਟੋ ਆ ਉਹ ਵਾਅਦਿਆਂ ਨੂੰ ਛੱਡਦੇ ਹੋ ਅੱਜ ਦਾ ਮਜਮੂਨ ਨਹੀਂ ਜਿਹੜੀ ਕਲੇਰ ਸਾਹਿਬ ਨੇ ਗੱਲ ਕੀਤੀ ਉਹ ਬਿਲਕੁਲ ਦਰੁਸਤ ਹੈ ਉਹਨਾਂ ਨੇ ਆਪ ਆ ਕੇ ਜਦੋਂ ਪ੍ਰੈਸ ਨੂੰ ਸੰਬੋਧਨ ਕੀਤਾ ਕਿਹਾ ਕਿ ਮੈਂ ਇਹ ਗੱਲ ਕਰਕੇ ਨਹੀਂ ਆਇਆ ਕਿਸਾਨ ਜਥੇਬੰਦੀਆਂ ਕਰਨਗੀਆਂ
वो पहल कर लैन हरियाणा पंजाब महापंचायत करते पे हो सर जी कैप्टन अमरिंदर सिंह पहल नहीं कर सकते तुम कह रहे हो कि उन्होंने केसा का शिकंजा कसा हो सर तुम पहल कर लो मनिंदर भुल्लर किन्ने रोकया तुम अरविंद केजरीवाल किन्ने रोकया सर बिल्कुल मैं बिल्कुल सहमत हाँ और एक बार शायद पहले एपीसोड भी सर मैं वार बार कहूंगा सर बार बार कहूंगा मनिंदर भुल्लर वार बार कहूंगा ये गल कहनी भी बनती है दसो लिखती रूप दे कैप्टन अमरिंदर सिंह नहीं पहल करते जो कि नहीं कारण बने बारे मैं मेरे कोई पुख्ता जानकारी नहीं है पर अज मैं दोबारा यह सहमति प्रगटा रहा कि लिखती रूप कोशिश करा चलो मैं बहुत स्वागत करता कही है हाँ हरजीत लास्ट मिनट सर चर्चा समाप्त करनी है देखो गल इस तरह हैगी है कि आम आदमी पार्टी किसी भी स्टैंड उत्ते नहीं हैगी ना ही इन्होंने कोई अज तक किसी मूवमेंट दे विच कोई पंजाब दे विच जिहड़ियां गल्लां लैके आए सी उन्होंने भी कोई लड़ाई लड़ी होए इन्होंने इत्थे बी टीम बन के पंजाब दे विच भी कांग्रेस दा ही हाथ ठोकिया है कैप्टन साहब दा ही हाथ ठोकिया नाल आम आदमी बीजेपी दे एक मिनट मनिंदर भुल्लर एक मिनट प्लीज एक मिनट हरजीत भुल्लर दूसरी गल हरजीत भुल्लर तुहाडी गल मान लैंदा मैं कांग्रेस दा हाथ ठोका बने रहे तुहाडी गल इह भी मान लैंदे आ दिल्ली विच इन्होंने कांग्रेस नाल सरकार बनाई सारियां गल्लां मान लैंदे सर सर जे माड़ा मोटा काम करन लगे सी तुसीं सर उन्हां दे पावरां खिंचणियां सारियां भुल्लर साहब तुसीं चंगी कीती उन्होंने नाल देखो गल इह भी विरोध कर लैण उत्थे सर विरोध करी तां जांदे आ उह धरना पार्टी है जी धरना दिंदे ने हर गल तक ठीक है विरोध कर लैण पर जवाब इह दिओ ना कि इह धक्का जिहड़ा फिर उत्थे फैडरल स्ट्रक्चर ते गल आ गई मनिंदर भुल्लर जे तुसीं स्टैंड लिया हुंदा ना आर्टिकल 370 ते अज तुहाडे हाल ना हुंदे मनिंदर भुल्लर ਤੁਸੀਂ ਵੀ ਆਪਦੀ ਪੀੜੀ ਥੱਲੇ ਸੋਟਾ ਮਾਰ ਕੇ ਦੇਖੋ ਸਰ ਅਸੀਂ ਤਾਂ ਬਿਲਕੁਲ ਸੋਟਾ ਮਾਰਦੇ ਆ ਮੈਂ ਤਾਂ ਪੁੱਤ ਪੇ ਕਿਹਾ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਆ ਪਹਿਲਾਂ ਵੀ ਸਹਿਮਤੀ ਪ੍ਰਗਟਾਈ ਆ ਕਿ ਉੱਥੇ ਗੱਲ ਸ਼ੁਰੂ ਹੋਈ ਆ ਔਰ ਉਹਦਾ ਖਮਿਆਜਾ ਅੱਜ ਅਕਾਲੀ ਦਲ ਕੋਲੇ ਵੀ ਇਸ ਦਾ ਜਵਾਬ ਨਹੀਂ ਹੈਗਾ ਸਰ ਅਕਾਲੀ ਦਲ ਕੋਲ ਵੀ ਅੱਜ ਜਵਾਬ ਨਹੀਂ ਹੈਗਾ ਇਸ ਗੱਲ ਦਾ ਨਹੀਂ ਜਵਾਬ ਮੈਂ ਦੇ ਚੁੱਕਿਆ ਜੀ ਆਲਰੇਡੀ ਆਰਟੀਕਲ 370 ਦੇ ਕੀ ਜਵਾਬ ਮੈਂ 370 ਤੇ ਕਹਿ ਚੁੱਕਿਆ ਕਿ ਅਨੰਦਪੁਰ ਪੱਤੇ ਦੇ ਵਿੱਚ ਇੱਕ ਦੇਸ਼ ਇੱਕ ਸੰਵਿਧਾਨ ਦੀ ਗੱਲ ਹੋਈ ਹੋਈ ਹੈ ਤੁਸੀਂ ਪੜ ਲਓ ਉਹਨੂੰ ਸਰ ਤੁਸੀਂ ਵੋਟ ਪਾਈ ਸੀ ਇਹਨਾਂ ਦੇ ਹੱਕ 'ਚ ਕਿ ਨਹੀਂ ਪਾਈ ਸੀ ਮੈਂ ਕੇਪੀਜੀ ਜਦੋਂ ਮੈਂ ਗੱਲ ਕਲੀਅਰ ਕਰ ਚੁੱਕਿਆ ਜਦੋਂ ਮੈਂ ਕਹੀ ਚੁੱਕਿਆ ਕਿ ਸਾਡੀ ਪਾਰਟੀ ਦਾ ਸਿਧਾਂਤ ਹੈ ਜਿਹੜਾ ਅਨੰਦਪੁਰ ਮਤਾ ਹੈ ਉਹਦੇ ਮੁਤਾਬਿਕ ਜੋ ਸਾਡਾ ਸਟੈਂਡ ਲਿਆ ਹੋਇਆ ਹੈ ਮਿਸਟਰ ਰੋਪੜ ਫਟਾਫਟ ਪਲੀਜ਼ ਮਿਸਟਰ ਰੋਪੜ ਇਹਨਾਂ ਨੇ ਨਾ ਸੰਵਿਧਾਨ 'ਚ ਇਹ ਵੀ ਹੈ ਵੀ ਜਿਹੜਾ ਸੰਵਿਧਾਨ 'ਚ ਲਿਖਿਆ ਹੈ ਵੀ ਜਦੋਂ ਕੋਈ ਸੂਬਾ ਤੋੜਨਾ ਹੈ ਤਾਂ ਉਹਦੀ ਅਸੈਂਬਲੀ ਦਾ ਮਤਾ ਹੋਣਾ ਚਾਹੀਦਾ ਹੈ ਉਹ ਬਿਨਾਂ ਮਤੇ ਤੋਂ ਜੇ ਐਂਡ ਕੇ ਤੋੜਿਆ ਗਿਆ ਔਰ ਇਹ ਤਾਂ ਮੇਰੇ ਖਿਆਲ 'ਚ ਇਹਨਾਂ ਦੇ ਇਹ ਵੀ ਇਸ ਸੰਵਿਧਾਨ 'ਚ ਅਨੰਦਪੁਰ ਦੇ ਮਤੇ 'ਚ ਹੋਊਗਾ ਅਕਾਲੀ ਦਲ ਦੇ ਵਿੱਚ ਬਹੁਤ ਧੰਨਵਾਦ ਸੁਦੇਸ਼ ਰੋਪੜ ਤੁਹਾਡਾ ਮਨਿੰਦਰ ਭੁੱਲਰ ਤੁਹਾਡਾ ਬਹੁਤ ਧੰਨਵਾਦ ਅਰਸ਼ਦੀਪ ਸਿੰਘ ਲਈ ਤੁਹਾਡਾ ਬਹੁਤ ਧੰਨਵਾਦ ਤੇ ਹਰਜੀਤ ਸਿੰਘ ਵੱਲੋਂ ਤੁਹਾਡਾ ਬਹੁਤ ਧੰਨਵਾਦ ਅਸੀਂ ਸਵਾਲ ਕੀਤਾ ਸੀ ਕਿਸਾਨਾਂ ਦਾ ਹਮਦਰਦ ਕੌਣ ਆ ਅਸੀਂ ਸਵਾਲ ਕੀਤਾ ਸੀ ਕਿਹੜੀ ਸਿਆਸਤੀਆਂ ਨੂੰ ਇਸ ਵੇਲੇ ਕਿਸਾਨਾਂ ਦੀ ਅਸਲ 'ਚ ਫਿਕਰ ਹੈ ਮੈਂ ਅਖੀਰ ਤੇ ਜ਼ਿਆਦਾ ਕੁਝ ਨਹੀਂ ਬੋਲਦਾ ਹੁੰਦਾਗਾ ਕਿਉਂਕਿ ਇਹ ਪੈਨਲ ਆ ਜਿਹੜਾ ਇੱਥੇ ਬੈਠਾ ਹੁੰਦਾ ਉਸ ਤੋਂ ਸਵਾਲ ਇਹੋ ਜਿਹੇ ਲਏ ਜਾਂਦੇ ਆ ਜਿਹੜੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹੁੰਦੇ ਆ ਜਵਾਬ ਤੁਸੀਂ ਸੁਣ ਲਿਆ ਅਤੇ ਹੁਣ ਤੁਸੀਂ ਲੱਭ ਲਈ ਉਹਨਾਂ ਚਾਰਾਂ ਵਿੱਚੋਂ ਕਿਸਾਨਾਂ ਦਾ ਹਮਦਰਦ ਕੌਣ ਹੈ ਬਹੁਤ ਧੰਨਵਾਦ